थोड़ा जिहा लो अदरक, थोड़ी लो काली मिर्च, थोड़ी जी लो लसन, उन्होंने पीसो तो उन्होंने पीस के अपने मूँह 'ਚ पा लो तो देखो फिर स्वाद आंदा है कि नहीं आंदा। टोटल 10 ਸੈਕਿੰਡ 'ਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਆਯੁਰਵੇਦ ਤੁਹਾਡੀ ਸਰਕੂਲੇਸ਼ਨ ਕਿੰਨੀ ਸਪੀਡ ਨਾਲ ਵਧਾ ਦਿੰਦਾ। ਇਹ ਗਰਮ ਨੁਸਖਾ ਹੈ, ਠੀਕ ਹੈ। ਇਹਦੇ ਨਾਲ ਜਿੰਨਾ ਕਫ ਹੈ, ਰੇਸ਼ਾ ਉਹ ਸਾਰਾ ਖਤਮ ਹੋ ਜਾਏਗਾ। ਹਰੀ ਮਿਰਚ ਨਹੀਂ ਪਾਣੀ, ਸਿੰਪਲ ਤੁਸੀਂ ਅਦਰਕ, ਤੁਲਸੀ, ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਗਰਮ ਨੇ। ਅੱਜ ਵੀ ਇੱਕ ਪੇਸ਼ੈਂਟ ਸੀਗਾ, ਉਹਨੂੰ ਕੈਂਸਰ ਸੀਗਾ, ਕੈਂਸਰ ਦੀ ਪ੍ਰੋਬਲਮ ਠੀਕ ਹੋਈ। ਉਹਨੂੰ ਦੱਸਿਆ ਸੀ ਤੇਰੀ ਜਿਹੜੀ ਇੰਟੈਸਟਾਈਨ ਆ, ਉਹ ਰੈਕਟਮ ਹੈ, ਉਹ ਅਸੀਂ ਕੱਢ ਦੇਣੀ, ਨਾਲੀ ਲਾ ਦੇਣੀ ਆ, ਹੈ ਨਾ। ਦੂਜਾ ਯੂਰੀਨਰੀ ਬਲੈਡਰ ਵੀ ਕੱਢ ਦੇਣਾ, ਉੱਥੇ ਵੀ ਨਾਲੀ ਲਾ ਦੇਣੀ, ਸਹੀ ਗੱਲ ਹੈ ਨਾ। ਉਹ ਨਾਲੀਆਂ, ਉਹ ਪੇਸ਼ੈਂਟ ਮੇਰੇ ਕੋਲ ਆ ਗਿਆ ਉਸੇ ਦਿਨ ਜਿੱਦਣ ਉਹਨੂੰ ਇਹ ਦੱਸਿਆ। ਉਹਨੂੰ ਮੈਂ 3 ਮਹੀਨੇ ਦਵਾਈ ਦਿੱਤੀ, 3 ਮਹੀਨੇ 'ਚ ਉਹਦਾ ਕਲੀਅਰ ਹੋ ਗਿਆ। ਔਰ ਅੱਜ 3 ਸਾਲ ਹੋ ਚੁੱਕੇ ਨੇ, ਕੋਈ ਦਵਾਈ ਨਹੀਂ ਖਾ ਰਿਹਾ, ਕੁਛ ਨਹੀਂ ਕਰ ਰਿਹਾ। ਮੈਂ ਤਾਂ ਕਹਿ ਰਿਹਾ ਡਾਕਟਰ ਸਾਹਿਬ 'ਤੇ ਇੰਨਾ ਵਿਸ਼ਵਾਸ ਹੈਗਾ, ਮੈਂ ਉਹਨਾਂ ਨੂੰ ਭਗਵਾਨ ਤੋਂ ਘੱਟ ਨਹੀਂ ਮੰਨਦਾ। मुझे बहुत फ़र्क लग रही है जब से मैं यहाँ पे आई हूँ। अगर मैं 10 में से बोलूँ तो 6-7% फ़र्क है मुझे। ਮਿਨਿਸਟਰਸ, ਕਈ ਫਿਲਮ ਸਟਾਰਸ, ਕਈ ਸੰਸਥਾਵਾਂ ਨੇ ਅਵਾਰਡ ਦਿੱਤੇ ਨੇ, ਪਰ ਮੇਰੇ ਲਈ ਸਭ ਤੋਂ ਵਧੀਆ ਅਵਾਰਡ ਉਹ ਹੈ ਜਦੋਂ ਮੇਰਾ ਪੇਸ਼ੈਂਟ ਮੈਨੂੰ ਕਹਿੰਦਾ ਨਾ ਵੀ ਮੈਂ ਠੀਕ ਹੋ ਗਿਆ। ਦੈਟ ਇਜ਼ ਦ ਬੈਸਟ ਅਵਾਰਡ ਫॉर ਮੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਹੋ ਨਿਰਪੱਖ ਪੋਸਟ ਤੇ ਮੈਂ ਗੁਰਪ੍ਰੀਤ ਸਵਾਗਤ ਕਰਦਾ। ਦੋਸਤੋ, ਜੇਕਰ ਆਯੁਰਵੈਦਿਕ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਲੋਕਾਂ ਦੇ ਰੁਝਾਨ ਜਿਹੜਾ ਕਿ ਆਯੁਰਵੈਦਿਕ ਵੱਲ ਵੱਧਦਾ ਜਾ ਰਿਹਾ ਹੈ ਤੇ ਅੱਜ ਪਲੈਨਟ ਆਯੁਰਵੈਦਿਕ ਦੇ ਅਸੀਂ ਪਹੁੰਚੇ ਹਾਂ ਤੇ ਅੱਜ ਇੱਥੇ ਖਾਸ ਗੱਲ ਦੇਖਾਂਗੇ ਕਿ ਆਖਿਰ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਕਿੱਦਾਂ ਗਾਈਡਨੈਂਸ ਕੀਤੀ ਜਾਂਦੀ ਹੈ। ਸਰਦਾਰ ਵੀ ਸਾਡੇ ਨਾਲ ਖੜੇ ਨੇ ਸਪੈਸ਼ਲ ਤੇ ਗੱਲਬਾਤ ਕਰਾਂਗੇ ਕਿ ਆਖਿਰ ਆ ਪਲੈਨਟ ਆਯੁਰਵੈਦਿਕ ਦਾ ਜਿਹੜੀ ਖਾਸ ਗੱਲ ਕੀ ਹੈ ਇੱਥੇ ਉਹਦੀ। ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਠੀਕ ਠਾਕ ਹੋ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਨਿਰਪੱਖ ਪੋਸਟ ਦੇ ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਤਾਂ ਇੱਥੇ ਪਲੈਨਟ ਆਯੁਰਵੈਦ ਦਾ ਜਿਹੜੀ ਸਾਡੀ ਸੰਸਥਾ ਹੈ, ਇਹ ਖਾਸ ਜਿਹੜੀ ਹੈ, ਇਹ ਜੋ ਜੜੀ ਬੂਟੀਆਂ ਤੋਂ ਆਪਾਂ ਜਿਹੜੀ ਮੈਡੀਸਨ ਤਿਆਰ ਕਰੀ ਦੀ ਹੈ, ਤਾਂ ਉਹਨਾਂ ਨਾਲ ਬਹੁਤ ਸਾਰੇ ਲੋਕਾਂ ਨੂੰ ਜਦੋਂ ਫ਼ਰਕ ਪੈਂਦਾ ਤਾਂ ਲੋਕਾਂ ਦਾ ਇਕੱਠ ਹੁੰਦਾ ਹੈ। ਹਰ ਸੋਮਵਾਰ ਮੰਗਲਵਾਰ ਜਦੋਂ ਵੀ ਡਾਕਟਰ ਵਿਕਰਮ ਚੌਹਾਨ ਦੀ ਓਪੀਡੀ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਜਿੱਥੇ ਉਹਨਾਂ ਨੂੰ ਮਿਲਣ ਆਉਂਦੇ ਆ ਅਤੇ ਬਹੁਤ ਸਾਰੇ ਲੋਕ ਉਹਨਾਂ ਦਾ ਧੰਨਵਾਦ ਵੀ ਕਰਨ ਆਉਂਦੇ ਆ, ਕਿਉਂਕਿ ਜਿਹੜਾ ਇਲਾਜ ਉਹਨਾਂ ਨੂੰ ਕਿਤੋਂ ਨਹੀਂ ਮਿਲਦਾ ਉਹਨਾਂ ਨੂੰ ਇੱਥੋਂ ਮਿਲਦਾ। ਹਾਂਜੀ, ਐਂਟਰੀ ਕਰਦੇ ਆ, ਬਹੁਤ ਇਕੱਠ ਦੇਖਣ ਨੂੰ ਮੈਨੂੰ ਮਿਲ ਰਿਹਾ ਹੈ, ਮੈਂ ਆਪ ਦੇਖ ਰਿਹਾ ਹਾਂ। ਤੇ ਜੇ ਦਵਾਈ ਦੀ ਗੱਲ ਕਰਾਂ ਨਾ, ਦਵਾਈ ਕਾਫੀ ਪੇਸ਼ੈਂਟ ਜਿਹੜੇ ਦੂਰ ਦਰਾਕੇ ਤੋਂ ਇੱਥੇ ਪਹੁੰਚਦੇ ਨੇ ਤੇ ਜਿਹੜੀ ਤੁਸੀਂ ਪਹਿਲਾਂ ਐਂਟਰੀ ਕਰਦੇ ਹੋ ਨਾ, ਇਸ ਤੋਂ ਪਹਿਲਾਂ ਕੀ ਫਿਰ ਡਾਕਟਰ ਕੋਲ ਜਾਂਦੇ ਨੇ? ਫਿਰ ਨਹੀਂ, ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਇੱਥੇ ਪੇਸ਼ੈਂਟ ਐਂਟਰੀ ਕਰਦਾ ਤਾਂ ਇੱਥੇ ਫਸਟ ਸਰਵਿਸ ਬੇਸ ਜਿਹੜਾ ਸਿਸਟਮ ਹੈ ਵਿਕਰਮ ਸਰ ਦਾ, ਤਾਂ ਉਸ ਤੋਂ ਸਭ ਤੋਂ ਪਹਿਲਾਂ ਐਂਟਰੀ ਹੁੰਦੀ ਹੈ। ਉਸ ਤੋਂ ਬਾਅਦ ਵਿੱਚ ਜਿਹੜਾ ਇੱਕ ਡਾਕਟਰ ਹੈ ਉਹਨਾਂ ਦੀ ਹਿਸਟਰੀ ਕਰਦਾ ਹੈ, ਜੋ ਵੀ ਉਹਨਾਂ ਨਾਲ ਵਾਪਰਿਆ ਹੁੰਦਾ ਹੈ ਪਹਿਲਾਂ, ਜਿੱਥੋਂ ਬਿਮਾਰੀ ਸਟਾਰਟ ਹੋਈ, ਮਤਲਬ ਕਿ ਜੜ ਫੜਨੀ ਹੈ ਨਾ, ਤਾਂ ਉਹ ਪਹਿਲਾਂ ਉਹ ਕੰਮ ਕੀਤਾ ਜਾਂਦਾ। ਹਿਸਟਰੀ ਹੁੰਦੀ ਹੈ, ਸਾਰਾ ਉਹਨਾਂ ਤੋਂ ਪੁੱਛਿਆ ਗਿੱਛਿਆ ਜਾਂਦਾ, ਉਹਨਾਂ ਦੇ ਸਵਾਲ, ਉਹਨਾਂ ਦੇ ਮਤਲਬ ਕਿ ਬੰਦੇ ਦਾ ਸੁਭਾਅ ਕਿੱਦਾਂ ਦਾ ਆ, ਉਹਦਾ ਸਭ ਕੁਛ ਹੈ ਨਾ, ਉਹਦੇ ਸਿੰਪਟਮ ਕੀ ਉਹਨੂੰ ਆਉਂਦੇ ਆ, ਤਾਂ ਉਸ ਤੋਂ ਬਾਅਦ ਉਹ ਸਾਰਾ ਰਿਪੋਰਟ 'ਤੇ ਲਿਖਿਆ ਜਾਂਦਾ। ਉਸ ਤੋਂ ਬਾਅਦ ਡਾਕਟਰ ਵਿਕਰਮ ਸਰ ਕੋਲ ਜਿਹੜੇ ਹੈ ਪੇਸ਼ੈਂਟ ਜਾਂਦੇ ਆ, ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਰਿਕਾਰਡ ਬਣਾਇਆ ਜਾਂਦਾ ਹਿਸਟਰੀ ਲੈ ਕੇ। ਤਾਂ ਉਸ ਤੋਂ ਬਾਅਦ ਜਦੋਂ ਵਿਕਰਮ ਸਰ ਤੋਂ ਮਿਲਣ ਤੋਂ ਪਹਿਲਾਂ ਉਹਨਾਂ ਦਾ ਇਹ ਪ੍ਰੋਸੀਜਰ ਹੁੰਦਾ। ਉਸ ਤੋਂ ਬਾਅਦ ਵਿਕਰਮ ਸਰ ਕੋਲ ਜਦੋਂ ਉਹਨਾਂ ਦਾ ਨੰਬਰ ਆਉਂਦਾ ਤਾਂ ਉਹਨਾਂ ਨਾਲ ਪੇਸ਼ੈਂਟ ਮਿਲਦਾ। ਤਾਂ ਮੈਂ ਕਹਿੰਦਾ ਭੀੜ ਬਹੁਤ ਹੈ, ਲੋਕ ਲੜਦੇ ਕਈ ਤਾਂ ਵੀ ਸਾਡਾ ਨੰਬਰ ਪਹਿਲਾਂ ਲਾ ਦਿਓ, ਸਿਫਾਰਿਸ਼ ਲਾ ਦਿਓ ਪਹਿਲਾਂ, ਉਹ ਵੀ ਚੀਜ਼ ਹੁੰਦੀ ਫਿਰ ਇੱਥੇ? ਸਿਫਾਰਿਸ਼ ਸਿਰਫ ਬੱਚਿਆਂ ਲਈ ਤੇ ਬਜ਼ੁਰਗਾਂ ਲਈ ਹੈ ਨਾ, ਤੇ ਜਾਂ ਜਿਹੜਾ ਕਰੋਨਿਕ ਹੈ। ਬਾਕੀ ਜਿੱਦਾਂ ਪੇਸ਼ੈਂਟ ਆਉਂਦੇ ਆ ਉਸ ਤਰ੍ਹਾਂ ਲੜੀਵਾਰ ਹੀ ਵਿਕਰਮ ਸਰ ਕੋਲ ਜਾਂਦੇ ਆ। ਜਿਹੜੇ ਪੇਸ਼ੈਂਟ ਤੁਹਾਡੇ ਕੋਲ ਤੁਸੀਂ ਅਕਸਰ ਬੈਠਦੇ ਉੱਥੇ ਹੈ ਨਾ, ਜੇ ਜਿਹੜੀ ਪੇਸ਼ੈਂਟ ਦੀ ਗੱਲ ਹੈ, ਸਭ ਤੋਂ ਦੂਰ ਤੋਂ ਕਿਹੜਾ ਪੇਸ਼ੈਂਟ ਫਿਰ ਆਉਂਦੇ ਇੱਥੇ? ਫਿਰ ਨਹੀਂ, ਦੂਰ ਦੀ ਤੇ ਗੱਲ ਕਰੀਏ ਤਾਂ ਦੂਰ ਦੀ ਕੋਈ ਰੇਂਜ ਨਹੀਂ ਹੈ। ਅਮਰੀਕਾ ਕੈਨੇਡਾ ਤੋਂ ਵੀ ਇੱਥੇ ਪੇਸ਼ੈਂਟ ਆਉਂਦੇ ਆ, ਖਾਸ ਕਿਉਂਕਿ ਪਹਿਲਾਂ ਉਹ ਆਨਲਾਈਨ ਡਾਕਟਰ ਸਾਹਿਬ ਨਾਲ ਗੱਲ ਕਰਦੇ ਆ, ਜਦੋਂ ਉਹਨਾਂ ਨੂੰ ਫਰਕ ਪੈ ਜਾਂਦਾ ਤਾਂ ਉਹ ਸਿੱਧਾ ਇੱਥੇ ਵਿਜ਼ਿਟ ਕਰਦੇ ਆ, ਉਹਨਾਂ ਨੂੰ ਸਾਹਮਣੇ ਮਿਲਣ ਵਾਸਤੇ, ਉਹਨਾਂ ਦਾ ਧੰਨਵਾਦ ਕਰਨ ਵਾਸਤੇ। ਬਾਕੀ ਇੰਡੀਆ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਦੂਰ ਦੂਰ ਤੋਂ ਵੀ, ਗੁਜਰਾਤ, ਬੰਬੇ ਤੋਂ ਵੀ, ਚੇਨਈ ਤੋਂ ਵੀ ਇੱਥੇ ਡਾਕਟਰ ਵਿਕਰਮ ਸਰ ਕੋਲ ਆਉਂਦੇ ਆ। ਹਾਲਾਂਕਿ ਸਾਡੇ ਉੱਥੇ ਵੀ ਦਫ਼ਤਰ ਹੈਗੇ ਆ, ਚੇਨਈ ਹੈ, ਮੁੰਬਈ, ਹਰੇਕ ਜਗ੍ਹਾ 'ਤੇ ਸਾਡੇ ਮਤਲਬ ਕਿ ਬ੍ਰਾਂਚਸ ਇੰਡੀਆ ਆਲ ਓਵਰ ਹੈਗੀਆਂ ਆ, ਆਲ ਓਵਰ ਵਰਲਡ ਵੀ ਹੈਗੀਆਂ। ਬਟ ਵਿਕਰਮ ਸਰ ਨੂੰ ਜਿਹੜਾ ਲੋਕਾਂ ਦਾ ਮਿਲਣ ਦੀ ਅਟੈਚਮੈਂਟ ਹੈ, ਉਹਨਾਂ ਨੂੰ ਮਿਲਣ ਦੀ ਚਾਹਤ ਹੈ, ਉਹ ਇੱਥੇ ਆ ਕੇ ਕਿ ਨਾ ਬੰਦੇ ਨੂੰ ਸੰਤੁਸ਼ਟੀ ਮਿਲ ਜਾਂਦੀ ਹੈ। ਤਾਂ ਇੱਥੇ ਆਉਂਦੇ ਆ ਬਹੁਤ ਦੂਰੋਂ ਪੇਸ਼ੈਂਟ ਜਿਹੜੇ ਆ। ਕੋਈ ਇੱਕ ਦਿਨ ਪਹਿਲਾਂ ਆ ਜਾਂਦਾ, ਮੰਨ ਲਓ ਮੰਡੇ ਓਪੀਡੀ ਹੈ ਤਾਂ ਸੰਡੇ ਲੋਕੀ ਤੇ ਹੋਟਲਸ ਵਿੱਚ ਵੀ ਕਈ ਵਾਰੀ ਠਹਿਰਦੇ ਆ ਕੇ, ਤਾਂ ਮੰਡੇ ਇੱਥੇ ਆ ਕੇ ਦਿਖਾਉਂਦੇ ਆ। ਮੈਂ ਕਹਿੰਦਾ ਲੋਕ ਦੁਖੀ ਬਹੁਤ ਨੇ ਅੱਜ ਦੇ ਟਾਈਮ ਦੇ ਵਿੱਚ ਹੈ ਨਾ, ਉਰੇ ਆ ਕੇ ਸੁੱਖ ਦਾ ਸਾਹ ਪਾਉਂਦੇ ਨੇ ਹੈ ਨਾ। ਨਹੀਂ, ਜ਼ਰੂਰ। ਜਦੋਂ ਦੇਖੋ ਆਪਾਂ ਇਲਾਜ ਲਈ ਤਾਂ ਸਭ ਤੋਂ ਪਹਿਲਾਂ ਆਯੁਰਵੇਦ ਲੋਕੀ ਬਹੁਤ ਘੱਟ ਫੜਦੇ ਆ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਨੂੰ ਬਿਮਾਰ ਹੋਈਏ ਤਾਂ ਨੇੜੇ ਦਾ ਸਟੋਰ 'ਤੇ ਆਪਾਂ ਮਹੀਨਾ ਕੱਢਦੇ ਹਾਂ, ਫਿਰ ਉੱਥੋਂ ਫਰਕ ਨਹੀਂ ਪੈਂਦਾ, ਫਿਰ ਵੱਡੇ ਹਸਪੀਟਲ 'ਚ ਮਹੀਨਾ ਕੱਢਦੇ ਹਾਂ, ਨਾਲੇ ਪੈਸੇ ਕੱਢਦੇ ਹਾਂ। ਤਾਂ ਜਦੋਂ ਫਿਰ ਕਿਤੋਂ ਨਹੀਂ ਇਲਾਜ ਮਿਲਦਾ ਤਾਂ ਫਿਰ ਹਾਂ ਵੀ ਕਿੱਦਾਂ ਠੀਕ ਕਰੀਏ, ਕਿਉਂਕਿ ਜਿੱਥੋਂ ਬਿਮਾਰੀ ਸ਼ੁਰੂ ਹੋਈ ਹੈ ਫਿਰ ਉੱਥੋਂ ਹੀ ਪਕੜ ਪੈਣੀ ਹੈ, ਤਾਂ ਉਹ ਆਯੁਰਵੇਦ ਕਰ ਸਕਦਾ। ਤਾਂ ਡਾਕਟਰ ਵਿਕਰਮ ਚੌਹਾਨ ਜਿਹੜੀ ਇਹਦੇ ਵਿੱਚ ਉਹ ਮਾਹਰ ਨੇ ਚੀਜ਼ਾਂ ਨੂੰ ਠੀਕ ਕਰਨ ਵਿੱਚ। ਤਾਂ ਕਿਉਂਕਿ ਇੱਕ ਹੀ ਨਹੀਂ, ਕਿਉਂਕਿ ਇੱਥੇ ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਜਿਨ੍ਹਾਂ ਨੂੰ ਬ੍ਰੇਨ ਟਿਊਮਰ ਹੈ, ਬ੍ਰੈਸਟ ਕੈਂਸਰ ਹੈ, ਮਤਲਬ ਕਿ ਇੱਦੋਂ ਵੀ ਭਰਾਤ ਜਿਹੜੇ ਰੋਗ ਹੈ
ਉਹ ਜਿਹੜੇ ਆਯੁਰਵੇਦ ਨਾਲ ਠੀਕ ਹੋ ਜਾਂਦੇ ਆ। ਤਾਂ ਜਿਹੜੇ ਦੂਸਰੇ ਰੋਗਾਂ ਦੀ ਆਪਾਂ ਗੱਲ ਕਰੀਏ, ITP ਹੋ ਗਿਆ, ਅਲਸਰੇਟਿਵ ਕੋਲਾਈਟਿਸ ਹੋ ਗਿਆ, ਫੈਟੀ ਲੀਵਰ ਹੋ ਗਿਆ, ਕਿਡਨੀ ਪ੍ਰੋਬਲਮਸ ਹੋ ਗਈ, ਜਿਨ੍ਹਾਂ ਦੇ ਵਿੱਚ ਡਾਕਟਰ ਕਹਿ ਦਿੰਦੇ ਆ ਕਿ ਤੁਹਾਡਾ ਤਾਂ ਟ੍ਰਾਂਸਪਲਾਂਟ ਹੀ ਹੋਊਗਾ, ਹੈ ਨਾ, ਤੁਹਾਡੇ ਤਾਂ ਕਿਡਨੀ ਚੇਂਜ ਹੋਊਗੀ, ਲੀਵਰ ਚੇਂਜ ਹੋਊਗਾ। ਤਾਂ ਉਹਦੇ ਵਿੱਚ ਵੀ ਆਯੁਰਵੇਦ ਬਹੁਤ ਅੱਛਾ ਕੰਮ ਕਰ ਰਿਹਾ। ਡਾਕਟਰ ਵਿਕਰਮ ਚੌਹਾਨ ਜਿਹੜੇ ਜੜੀ ਬੂਟੀਆਂ ਦਾ ਕੰਬੀਨੇਸ਼ਨ ਬਣਾ ਕੇ ਦਿੰਦੇ ਆ, ਉਹ ਬਹੁਤ ਅੱਛੀ ਗੱਲ ਹੈ। ਕਿਉਂਕਿ ਦੇਖੋ ਇਲਾਜ ਬਹੁਤ ਸਾਰੇ ਲੋਕ ਕਰਦੇ ਆ, ਤਾਂ ਸਾਡਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ। ਅਸੀਂ ਕਹਿੰਦੇ ਸਾਰੇ ਇਲਾਜ ਕਰਨ, ਪਰ ਆਯੁਰਵੇਦ ਨੂੰ ਜ਼ਰੂਰ ਪੜ੍ਹਨ। ਜਿਹੜੇ ਵੱਡੇ ਵੱਡੇ ਡਾਕਟਰਸ ਨੇ ਬੈਠੇ ਆ, ਉਹ ਵੀ ਆਯੁਰਵੇਦ ਨੂੰ ਪੜ੍ਹਨ ਤਾਂ ਕਿ ਉਹਨਾਂ ਦੇ ਵੀ ਠੀਕ ਹੋਣ। ਪੁਰਾਣੇ ਸਮੇਂ ਦੀ ਗੱਲ ਕਰਾਂ, ਆਯੁਰਵੈਦਿਕ ਸਭ ਤੋਂ ਪਹਿਲਾਂ ਚੀਜ਼ ਚੱਲਦੀ ਸੀ, ਜੜੀ ਬੂਟੀਆਂ ਹੀ ਚੱਲਦੀਆਂ ਸੀਗੀਆਂ। ਹਾਂਜੀ ਹਾਂਜੀ, ਨਹੀਂ ਜ਼ਰੂਰ ਜ਼ਰੂਰ, ਕਿਉਂਕਿ ਉਸ ਟਾਈਮ ਕੀ ਹੈ, ਤੁਸੀਂ ਲਾ ਲਓ 5000 ਸਾਲ ਪਹਿਲਾਂ ਡਾਕਟਰ ਕੋਲ ਆਉਂਦੇ, ਹੈ ਨਾ, ਲਾ ਲਓ ਰਿਸ਼ੀ ਮੁਨੀਆਂ ਕੋਲ ਆਉਂਦੇ। ਆਪਾਂ ਇਹ ਥੋੜ੍ਹੀ ਕਹਿਣਾ ਸੀ ਮੈਨੂੰ ਕੈਂਸਰ ਹੈ, ਉਸ ਟਾਈਮ ਵੀ ਮੈਨੂੰ ਤਾਂ ਇਹ ਦਿਮਾਗ 'ਚ ਪ੍ਰੋਬਲਮ ਆ ਰਹੀ ਹੈ, ਜਾਂ ਮੈਨੂੰ ਮੇਰੇ ਸਿੰਪਟਮ ਹੱਥ ਪੈਰ ਖੜਦੇ ਆ, ਜਾਂ ਕੁਛ ਵੀ ਸਿੰਪਟਮ ਹੀ ਦੱਸਣੇ ਸੀਗੇ, ਤਾਂ ਉਹਨੂੰ ਪਤਾ ਲਾ ਲੈਂਦੇ ਸੀ ਵੀ ਇਹਨੂੰ ਦਿਮਾਗ 'ਚ ਰੋਗ ਹੈ, ਜਾਂ ਇਹਨੂੰ ਇੱਥੇ ਇਸ ਸਥਿਤੀ 'ਚ ਰੋਗ ਹੈ ਨਾ। ਨਾੜੀ ਪਰੀਖਣ ਕਰਦੇ ਸੀ ਤਾਂ ਦਵਾਈ ਦਿੰਦੇ ਸੀ, ਤਾਂ ਉਹ ਜ਼ਰੂਰ ਕੰਮ ਕਰਦੀ ਸੀ। ਰੋਗਾਂ ਦੇ ਨਾਮ ਬਦਲ ਗਏ, ਹੈ ਨਾ, ਪਰ ਉਹ ਤਾਂ ਮਾਡਰਨ ਸਾਇੰਸ ਨੇ ਉਹਨਾਂ ਦੇ ਨਾਮ ਦੇਤੇ। ਪਰ ਜਿਹੜਾ ਰੋਗ ਹੈ ਉਹ ਤਾਂ ਜਿਹੜਾ ਵੈਦਿਕ ਪਕੜਦਾ ਹੈ, ਉਹਦਾ ਇਲਾਜ ਵੀ ਉਹ ਖੁਦ ਕਰਦਾ ਹੈ, ਆਪਣੀ ਜੜੀ ਬੂਟੀ ਪਕੜ ਸਕਦਾ ਹੈ। ਤਾਂ ਉਹ ਕਰਦਾ ਵੀ ਹੈ, ਕਿਉਂਕਿ ਕੁਦਰਤ ਨੇ ਸਾਨੂੰ ਅਜਿਹੀ ਜੜੀ ਬੂਟੀਆਂ ਜਿਹੜੀਆਂ ਦਿੱਤੀਆਂ ਨੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈਗਾ। ਸਾਨੂੰ ਸਾਹ ਦਿੱਤੇ, ਪਹਿਲਾ ਗੱਲ ਤਾਂ ਸਾਨੂੰ ਬਣਾਇਆ, ਇਹਦਾ ਕੋਈ ਮੁੱਲ ਨਹੀਂ। ਸਾਡੇ ਜਿਹੜੇ ਆਰਗਨਸ ਹੈ, ਇਹਦਾ ਕੋਈ ਮੁੱਲ ਨਹੀਂ। ਉਸ ਤੋਂ ਬਾਅਦ ਇਹਨੂੰ ਠੀਕ ਕਰਨ ਵਾਸਤੇ ਵੀ ਕੁਦਰਤ ਦੇ ਵਿੱਚ ਇਹ ਚੀਜ਼ ਪਾਈ ਹੋਈ ਹੈ, ਜੜੀ ਬੂਟੀਆਂ ਨੇ। ਕਿਉਂਕਿ ਆਪਾਂ ਰੁੱਖਾਂ 'ਤੇ ਲੱਗਿਆ ਚੀਜ਼ਾਂ ਤਾਂ ਖਾਂਦੇ ਨਹੀਂ। ਅੱਜ ਕੱਲ੍ਹ ਟ੍ਰੈਂਡ ਚੱਲ ਗਿਆ 버ਗਰ ਪੀਜ਼ੇ ਦਾ ਚੱਲ ਗਿਆ, ਜਿਹਦੇ ਵਿੱਚ ਕੰਬੀਨੇਸ਼ਨ ਹੀ ਨਹੀਂ ਪਤਾ ਕੀ ਹੈ। ਚਾਈਨੀਜ਼ ਫੂਡ ਜ਼ਿਆਦਾ ਹੋ ਗਿਆ। ਲੋਕੀ ਆਪਣੀਆਂ ਜਿਹੜੀਆਂ ਮਨ ਦੀਆਂ ਲੋੜਾਂ ਨੂੰ ਪੂਰਾ ਕਰਨ ਨਿਕਲ ਗਏ ਆ, ਜਦੋਂ ਫਿਰ ਬਿਮਾਰੀਆਂ ਪੈਦਾ ਹੁੰਦੀਆਂ। ਅੱਜ ਕੱਲ੍ਹ ਜ਼ਿਆਦਾ ਬਿਮਾਰੀਆਂ ਤਾਂ ਹੀ ਪੈਦਾ ਹੋ ਗਈਆਂ, ਲੋਕਾਂ ਨੂੰ ਮੂੰਹ 'ਤੇ ਕੰਟਰੋਲ ਨਹੀਂ, ਜ਼ੁਬਾਨ 'ਤੇ ਕੰਟਰੋਲ ਨਹੀਂ, ਟੇਸਟ 'ਤੇ ਕੰਟਰੋਲ ਨਹੀਂ ਆਪਣਾ, ਹੈ ਨਾ। ਤਾਂ ਹੀ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਆ। ਡਾਇਬਟੀਜ਼ ਆਮ ਲੋਕਾਂ ਨੂੰ ਹੋ ਗਈ ਹੈ। ਜਿਹੜਾ ਲਾਈਫ ਸਟਾਈਲ ਹੈ ਸੈਡੈਂਟਰੀ ਹੋ ਗਿਆ। ਕਸਰਤ ਕਿਸੇ ਨੇ ਕਰਨੀ ਨਹੀਂ, ਖਾਣਾ ਪੀਣਾ ਸਭ ਨੂੰ ਟੇਸਟੀ ਚਾਹੀਦਾ, ਪਰਹੇਜ਼ ਕਿਸੇ ਨੇ ਕਰਨਾ ਨਹੀਂ। ਜੇ ਕੋਈ ਕੰਮ, ਅੱਜ ਕੱਲ੍ਹ ਸੁਵਿਧਾਵਾਂ ਹੀ ਇੰਨੀਆਂ ਹੋ ਗਈਆਂ, ਆਲਸੀ ਲੋਕੀ, ਮਤਲਬ ਕਿ ਸੁੱਖ ਜ਼ਿਆਦਾ ਮਿਲਣ ਲੱਗ ਗਏ, ਤਾਂ ਦੁੱਖ ਤਾਂ ਪੈਦਾ ਹੋਣਾ ਹੀ ਸੀ। ਤਾਂ ਉਹਨੂੰ ਠੀਕ ਕਰਨ ਵਾਸਤੇ ਮੇਰਾ ਮੈਸੇਜ ਇਹੀ ਹੈ ਕਿ ਆਯੁਰਵੇਦ ਨੂੰ ਅਪਣਾਓ, ਆਯੁਰਵੇਦ ਲਾਈਫ ਸਟਾਈਲ ਅਪਣਾਓ, ਜਿਹਦੇ ਨਾਲ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਜਿੱਥੋਂ ਜੜ ਪੈਦਾ ਹੋਈ ਹੈ ਉੱਥੋਂ ਠੀਕ ਵੀ ਹੋ ਜਾਣਗੀਆਂ। ਤਾਂ ਡਾਕਟਰ ਵਿਕਰਮ ਸਰ ਨੂੰ ਮਿਲੋ। ਉਹਨਾਂ ਨੇ ਮਤਲਬ ਕਿ ਇੱਕ ਤਾਂ ਹੁੰਦਾ ਕਿ ਕੋਈ ਵੀ ਇਲਾਜ ਕਰਨ ਲੱਗ ਗਿਆ, ਪਰ ਉਹਨਾਂ ਨੇ MD ਕੀਤੀ ਹੋਈ ਹੈ ਆਯੁਰਵੇਦ ਦਰਵੇ ਗੁਣਾਂ ਦੀ, ਮਤਲਬ ਕਿ ਜੜੀ ਬੂਟੀਆਂ ਦੀ ਪੂਰੀ ਪੜ੍ਹਾਈ ਕੀਤੀ ਹੋਈ ਹੈ। ਉਹਨਾਂ ਦੇ ਅਕੋਰਡਿੰਗ ਹੀ 25 ਸਾਲ ਦਾ ਉਹਨਾਂ ਨੂੰ ਮਤਲਬ ਕਿ ਜ਼ਿਆਦਾ ਉਹਨਾਂ ਨੂੰ ਤਜਰਬਾ ਇਸ ਚੀਜ਼ 'ਚ ਹੋ ਗਿਆ ਕਿ ਉਹ ਕੰਬੀਨੇਸ਼ਨ ਹੀ ਇੱਦਾਂ ਦਾ ਬਣਾ ਕੇ ਦਿੰਦੇ ਆ ਜਦੋਂ ਪੇਸ਼ੈਂਟ ਨੂੰ, ਤਾਂ ਪੇਸ਼ੈਂਟ ਆਪੇ ਵਾਹ ਕਰਦਾ ਆਉਂਦਾ ਹੈ ਨਾ, ਵੀ ਮੈਂ ਤਾਂ ਠੀਕ ਹੋ ਗਿਆ, ਹੈ ਨਾ। ਸਾਡੇ ਬਹੁਤ ਸਾਰੇ ਟੈਸਟੀਮੋਨੀਅਲਸ ਹੈ YouTube ਤੇ, ਚੈਨਲ 'ਤੇ, ਜਿਹੜੇ ਆਲਰੇਡੀ ਪਏ ਹੋਏ ਆ। ਬਾਕੀ ਹਰ ਮਤਲਬ ਕਿ ਚੈਨਲਸ 'ਤੇ ਇੰਟਰਵਿਊ ਤਾਂ ਹੁੰਦੇ ਹੀ ਆ ਉਹਨਾਂ ਦੇ। ਤਾਂ ਇਸ ਚੀਜ਼ ਲਈ ਜਿਹੜੀ ਲੋਕ ਹੈ ਉਹਨਾਂ ਦਾ ਵਧਾਨ ਵੀ ਇੱਧਰ ਨੂੰ ਜ਼ਿਆਦਾ ਤਾਂ ਹੀ ਹੋਇਆ ਕਿਉਂਕਿ ਲੋਕਾਂ ਨੂੰ ਇਲਾਜ ਜ਼ਿਆਦਾ ਇੱਥੇ ਮਿਲਦਾ ਆ, ਰਿਜ਼ਲਟ ਦਿਖਦੇ ਆ। ਤੁਸੀਂ ਅੱਜ ਵੀ ਦੇਖ ਸਕਦੇ ਹੋ ਕਿੰਨਾ ਬਹੁਤ ਜ਼ਿਆਦਾ ਰਸ਼ ਹੈ, ਭੀੜ ਬਹੁਤ ਹੈ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜੋ ਵੀ ਲੋਕ ਇੱਥੇ ਉਮੀਦਾਂ ਲੈ ਕੇ ਆਏ ਉਹਨਾਂ ਦੀਆਂ ਉਮੀਦਾਂ ਸਾਕਾਰ ਹੋਣ, ਹੈ ਨਾ। ਹੋ ਚੁੱਕੀ ਹੈ ਨਾ ਸਾਡੀ ਵੀ, ਹੁਣ ਤੁਹਾਡੇ ਕੋਲ ਅਸੀਂ ਪਹੁੰਚ ਚੁੱਕੇ, ਤਾਂ ਅੱਗੇ ਫਿਰ ਕਿੱਥੇ ਜਾਣਾ ਹੁਣ ਅਸੀਂ? ਅੱਗੇ ਇਸ ਤੋਂ ਇਲਾਵਾ ਜਦੋਂ ਹਿਸਟਰੀ ਜਿਹੜੀ ਹੁੰਦੀ ਹੈ ਤੁਹਾਨੂੰ ਉੱਥੇ ਮੈਂ ਲੈ ਕੇ ਚੱਲਦਾ। ਡਾਕਟਰ ਜਿੱਥੇ ਪੇਸ਼ੈਂਟ ਦਾ ਇਤਿਹਾਸ ਜਾਣਦਾ ਸਾਰਾ, ਵੀ ਉਹਦੇ ਨਾਲ ਕਿਵੇਂ ਬਿਮਾਰੀ ਕਿੱਦਾਂ ਪੈਦਾ ਹੋਈ, ਤੁਹਾਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ। ਤਾਂ ਫਿਰ ਉਹ ਵਿਕਰਮ ਸਰ ਜਦੋਂ ਰਿਪੋਰਟ 'ਚ ਪੜ੍ਹਦੇ ਆ ਤਾਂ ਬਾਅਦ 'ਚ ਜਾਂਦੇ ਆ। ਪਹਿਲਾਂ ਮਤਲਬ ਕਿ ਅੰਦਰ ਪੇਸ਼ੈਂਟ ਜ਼ਿਆਦਾ ਹੁੰਦੇ ਆ, ਇੰਨਾ ਸਮਾਂ ਨਹੀਂ ਅੰਦਰ ਹੁੰਦਾ ਕਿ ਸਰ ਹਰ ਇੱਕ ਚੀਜ਼ ਜਾਣ ਸਕਣ। ਤਾਂ ਉਹ ਜਿਹੜਾ ਸੈਟਅਪ ਹੈ ਉਹ ਪਹਿਲਾਂ ਰੱਖਿਆ ਗਿਆ ਥੋੜ੍ਹਾ, ਵੀ ਇੱਕ ਡਾਕਟਰ ਜਿਹੜੀ ਪਹਿਲਾਂ ਹਿਸਟਰੀ ਕਰਦਾ। ਤਾਂ ਉਸ ਤੋਂ ਇਲਾਵਾ ਤੁਸੀਂ ਫਾਰਮੇਸੀ 'ਚ ਵੀ ਚੈੱਕ ਕਰ ਸਕਦੇ ਹੋ ਕਿ ਜਿਹੜੀ ਜੜੀ ਬੂਟੀਆਂ ਹੈ ਉਹਨਾਂ ਨੂੰ ਕਿੱਦਾਂ ਬਣਦੀਆਂ, ਕਿੱਦਾਂ ਦਵਾਈ, ਉਸ ਤੋਂ ਬਾਅਦ ਹੈ ਨਾ ਜਿਹੜੀਆਂ ਪੁੜੀਆਂ ਦੇ ਵਿੱਚ ਕਿੱਦਾਂ ਜੜੀ ਬੂਟੀਆਂ ਪੀਸ ਕੇ ਪਾਈ ਦੀਆਂ ਆ, ਹਰੇਕ ਚੀਜ਼ ਕਿੱਦਾਂ ਤਿਆਰ ਕਰਦੇ ਆ ਆਥੈਂਟਿਕ ਤਰੀਕੇ ਨਾਲ, ਹੈ ਨਾ। ਤਾਂ ਉੱਥੇ ਵੀ ਮੈਂ ਤੁਹਾਨੂੰ ਲੈ ਕੇ ਚੱਲਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹਿਸਟਰੀ ਦੀ ਲੈ ਕੇ ਚੱਲਦਾ। ਤੇ ਬਾਈ ਜੀ ਨੇ ਸਾਰਾ ਕੁਝ ਦੱਸਿਆ ਕਿ ਇੱਥੋਂ ਜਿਹੜੇ ਡਾਕਟਰ ਸਾਹਿਬ ਨੇ ਜਿਹੜੇ ਬੈਠੇ ਹੁੰਦੇ ਨੇ, ਪਹਿਲਾਂ ਹਿਸਟਰੀ ਚੈੱਕ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਕਿ ਵਿਕਰਮ ਡਾਕਟਰ ਕੋਲ ਜਾਂਦੇ ਆ। ਹੁਣ ਆਪਾਂ ਥੋੜ੍ਹੇ ਜਿਹੇ ਅੱਗੇ ਚੱਲਦੇ ਹਾਂ, ਵੀ ਆਖਿਰ ਪੇਸ਼ੈਂਟ ਦਾ ਵੀ ਗੱਲਬਾਤ ਕਰਾਂਗੇ ਕਿ ਪੇਸ਼ੈਂਟ ਦਾ ਰੁਝਾਨ ਕਿੱਦਾਂ ਆ, ਵੀ ਪੇਸ਼ੈਂਟ ਕਿੱਦਾਂ ਇੱਥੋਂ ਠੀਕ ਹੋ ਕੇ ਜਾਂਦੇ ਨੇ। ਸਾਡੇ ਨਾਲ ਮੈਮ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਪਹਿਲਾਂ ਰਜਿਸਟ੍ਰੇਸ਼ਨ 'ਤੇ ਤੁਹਾਡੇ ਕੋਲ ਆਉਂਦੇ ਨੇ ਤਾਂ ਉਸ ਦੀ ਜਾਣਕਾਰੀ ਦਿਓ, ਵੀ ਗਾਈਡੈਂਸ ਕਿਵੇਂ ਦਿੰਦੇ ਤੁਸੀਂ? ਮੇਨਲੀ ਇਹ ਹਿਸਟਰੀ ਰੂਮ ਹੈ, ਠੀਕ ਹੈ। ਇਹਦੇ ਵਿੱਚ ਹਿਸਟਰੀ ਲਈ ਜਾਂਦੀ ਹੈ ਪ੍ਰੋਪਰ ਪੇਸ਼ੈਂਟ ਦੀ ਡਿਜ਼ੀਜ਼ ਦੇ ਰਿਲੇਟਿਡ, ਠੀਕ ਹੈ। ਪੇਸ਼ੈਂਟ ਨੂੰ ਕੀ ਬਿਮਾਰੀ ਹੈ, ਉਹਦੇ ਕੀ ਸਿੰਪਟਮ ਹੈ, ਮਤਲਬ ਕਿ ਉਹਦਾ ਸਾਰਾ ਵੀ ਜਿੰਨਾ ਕਹਿੰਦੇ ਆ ਪੂਰੀ ਡਿਟੇਲਸ ਹੁੰਦੀ ਆ ਉਹ ਇੱਥੇ ਲਈਆਂ ਜਾਂਦੀਆਂ। ਉਸ ਤੋਂ ਬਾਅਦ ਉੱਧਰ ਇਲਾਜ ਵਾਸਤੇ ਜਾਂਦੇ ਆ, ਠੀਕ ਹੈ। ਆਪਾਂ ਹਿਸਟਰੀ ਵਿੱਚ ਨੋਰਮਲੀ ਪੇਸ਼ੈਂਟ ਦੀ ਪੂਰੀ ਡਿਟੇਲ ਜਿਵੇਂ ਸ਼ੁਰੂਆਤ ਕਰਨੇ ਆ, ਉਹਨਾਂ ਨੂੰ ਬਿਮਾਰੀ ਕੀ ਹੈ, ਠੀਕ ਹੈ। ਜੋ ਉਹਦੀ ਮੇਨ ਬਿਮਾਰੀ ਤੋਂ ਇਲਾਵਾ ਉਹਨੂੰ ਡਾਇਬਟੀਜ਼ ਹੈ ਜਾਂ ਹਾਈਪਰਟੈਂਸ਼ਨ ਹੈ ਜਾਂ ਥਾਇਰਾਇਡ ਦੀ ਕੋਈ ਦਿੱਕਤ ਹੈ, ਆਪਾਂ ਉਹ ਨੋਟ ਕਰਨੇ ਆ, ਠੀਕ ਹੈ। ਫਿਰ ਆਪਾਂ ਉਹਨਾਂ ਦੇ ਸਿੰਪਟਮ ਨੋਟ ਕਰਨੇ ਆ ਕਿ ਹਾਂ ਉਹਨੂੰ ਮਤਲਬ ਕਿ ਕੀ ਦਿੱਕਤ ਆ ਰਹੀ ਹੈ ਫਿਲਹਾਲ, ਅਤੇ ਕਿੰਨੇ ਟਾਈਮ ਤੋਂ ਆ ਰਹੀ ਹੈ, ਉਹ ਕੀ ਫੀਲ ਕਰ ਰਿਹਾ, ਉਹਦੀ ਪੂਰੀ ਡਿਟੇਲ ਲੈਂਦੇ ਆ, ਠੀਕ
ਠੀਕ ਹੈ। ਫਿਰ ਆਪਾਂ ਪਰਸਨਲ ਹਿਸਟਰੀ ਲੈਂਦੇ ਹਾਂ ਕਿ ਉਹਨੂੰ ਭੁੱਖ ਕਿਵੇਂ ਲੱਗ ਰਹੀ ਹੈ, ਨੀਂਦ ਕਿਵੇਂ ਹੈ, ਯੂਰਿਨ 'ਚ ਕੋਈ ਦਿੱਕਤ ਹੈ ਜਾਂ ਫਰੈਸ਼ ਹੋਣ 'ਚ ਬਾਵਲ 'ਚ ਕੋਈ ਦਿੱਕਤ ਹੈ, ਠੀਕ ਹੈ। ਆਪਾਂ ਉਹ ਹਿਸਟਰੀ ਪੂਰੀ ਲੈਂਦੇ ਹਾਂ। ਉਸ ਤੋਂ ਬਾਅਦ ਅਗਰ ਮਤਲਬ ਕਿ ਜਿਵੇਂ ਆਯੁਰਵੇਦਾ 'ਚ ਆਪਾਂ ਕੋਈ ਜਿਵੇਂ ਰਿਪੋਰਟਸ ਵਗੈਰਾ ਦਾ ਆਪਾਂ ਨਹੀਂ ਮੈਂਸ਼ਨ ਕਰਦੇ, ਜਿਵੇਂ ਮੇਨਲੀ ਨਾੜੀ ਚੈੱਕ ਕਰਕੇ ਕਰਦੇ ਆ ਆਯੁਰਵੇਦਾ ਦੇ ਅਕੋਰਡਿੰਗ। ਬਟ ਹਾਂ, ਪੇਸ਼ੈਂਟ ਇੱਥੇ ਆਯੁਰਵੇਦ ਹੁੰਦਾ ਹੈ ਲਾਸਟ ਆਪਸ਼ਨ ਪੇਸ਼ੈਂਟ ਦਾ। ਐਲੋਪੈਥੀ ਵੱਲ ਜਾਂਦੇ ਆ, ਪੇਸ਼ੈਂਟ ਨੂੰ ਰਿਲੀਫ ਨਹੀਂ ਹੁੰਦਾ, ਜਦੋਂ ਕਰੋਨਿਕ ਹੋ ਜਾਂਦੀ ਹੈ ਐਲੋਪੈਥੀ ਤੋਂ ਆਯੁਰਵੇਦਾ ਸਵਿਚ ਕਰਦੇ ਆ। ਆਲਮੋਸਟ ਪੇਸ਼ੈਂਟ ਕੋਲ ਪਹਿਲੇ ਦੀ ਰਿਪੋਰਟਸ ਹੁੰਦੀਆਂ, ਤਾਂ ਅਗਰ ਕਿਸੇ ਕੋਲ ਪਹਿਲੇ ਦੀ ਰਿਪੋਰਟਸ ਹੈ ਆਪਾਂ ਉਹ ਨੋਟ ਡਾਊਨ ਕਰ ਲੈਂਦੇ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਮੇਨਲੀ ਆਪਾਂ ਆਯੁਰਵੇਦ 'ਚ ਡਾਈਟ ਦਾ ਹੁੰਦਾ ਹੈ, ਆਪਾਂ ਉਹਨੂੰ ਡਾਈਟ ਸਮਝਾਉਂਦੇ ਆ ਵੀ ਉਹਦੇ ਸਿੰਪਟਮਸ ਦੇ ਅਕੋਰਡਿੰਗ, ਜਾਂ ਅਗਰ ਕੋਈ ਦੋਸ਼ ਹੈ ਜਿਵੇਂ ਵਾਤ ਪਿੱਤ ਕਫ ਹੈ ਉਹਦੇ ਅਕੋਰਡਿੰਗ ਕੋਈ ਡਾਈਟ ਹੈ ਆਪਾਂ ਉਹ ਸਮਝਾਉਂਦੇ ਹਾਂ। ਜਾਂ ਸਪੈਸ਼ਲੀ ਹਰ ਇੱਕ ਡਿਜ਼ੀਜ਼ ਵਾਸਤੇ ਡਾਈਟ ਚਾਰਟ ਬਣੇ ਹੁੰਦੇ ਹੈ। ਜਿਵੇਂ ਹਾਲਾਂਕਿ ਆ ਪੇਸ਼ੈਂਟ ਨੂੰ ਨੈਫਰੋਟਿਕ ਸਿੰਡਰੋਮ ਹੈ ਤਾਂ ਉਸ ਦੇ ਅਕੋਰਡਿੰਗ ਆਪਾਂ ਉਹਨੂੰ ਡਾਈਟ ਸਮਝਾਉਂਦੇ ਹਾਂ ਵੀ ਉਹਨੂੰ ਕੀ ਖਾਣਾ ਹੈ ਕੀ ਨਹੀਂ ਖਾਣਾ। ਕੋਈ ਮਤਲਬ ਕਿ ਕੋਈ ਹਰਬਲ ਰੈਮੇਡੀ ਹੈ ਜਾਂ ਹੋਮ ਰੈਮੇਡੀ ਹੈ ਜਾਂ ਕੋਈ ਐਕਸਰਸਾਈਜ਼ ਹੈ, ਯੋਗਾ ਹੈ, ਉਹ ਸਭ ਆਪਾਂ ਡਾਈਟ ਚਾਰਟ 'ਚ ਇਨਕਲੂਡ ਕਰਨੇ ਆ। ਕਿਉਂਕਿ ਮੇਨਲੀ ਆਯੁਰਵੇਦ 'ਚ ਆਪਾਂ ਇਹ ਮਤਲਬ ਕਿ ਕਿਹਾ ਗਿਆ ਕਿ ਅੱਧੇ ਤੋਂ ਜ਼ਿਆਦਾ ਬਿਮਾਰੀਆਂ ਡਾਈਟ ਜਾਂ ਲਾਈਫ ਸਟਾਈਲ ਦੇ ਫੋਲਟ ਨਾਲ ਹੁੰਦੀਆਂ ਨੇ, ਠੀਕ ਹੈ। ਅਤੇ ਆਪਾਂ ਪੂਰੀ ਡਿਟੇਲ ਆਪਾਂ ਡਾਈਟ ਆਪਾਂ ਪੇਸ਼ੈਂਟ ਨੂੰ ਸਮਝਾਉਂਦੇ ਆ, ਠੀਕ ਹੈ। ਉਸ ਤੋਂ ਇਲਾਵਾ ਕੋਈ ਪੇਸ਼ੈਂਟ ਨੂੰ ਅਗਰ ਔਨ ਗੋਇੰਗ ਪੇਸ਼ੈਂਟ ਹੈ, ਪੁਰਾਣਾ ਪੇਸ਼ੈਂਟ ਹੈ, ਉਹਦੀ ਪੂਰੀ ਡਿਟੇਲ ਲੈਂਦੇ ਆ ਕਿ ਲਾਸਟ ਟਾਈਮ ਉਹਦੇ ਜੋ ਸਿੰਪਟਮ ਸੀ ਅਤੇ ਹੁਣ ਉਹਦੇ ਸਿੰਪਟਮ ਹੈ ਉਹਦੇ 'ਚ ਕੋਈ ਰਿਲੀਫ ਹੋਇਆ ਹੈ, ਕੋਈ ਇੰਪਰੂਵਮੈਂਟ ਹੋਈ ਹੈ ਜਾਂ ਕੋਈ ਨਇਆ ਸਿੰਪਟਮ ਐਡ ਹੋਇਆ ਹੈ, ਠੀਕ ਹੈ। ਉਹਦਾ ਪੂਰਾ ਔਨ ਗੋਇੰਗ ਪੇਸ਼ੈਂਟ ਦਾ ਪੂਰਾ ਆਪਾਂ ਡਿਟੇਲ ਲਿਖਦੇ ਹਾਂ ਕਿ ਉਹਨੂੰ ਕਿੰਨੇ ਲਾਸਟ ਟਾਈਮ ਦੀ ਦਵਾਈ ਨਾਲ ਕਿੰਨੇ % ਰਿਲੀਫ ਹੋਇਆ ਹੈ ਜਾਂ ਉਹ ਕੀ ਫੀਲ ਕਰ ਰਿਹਾ ਹੈ, ਜਾਂ ਕੋਈ ਨਵੀਂ ਰਿਪੋਰਟ ਅਗਰ ਕਿਸੇ ਨੇ ਆਪਦੀ ਮਤਲਬ ਕਿ ਕਰਾਈ ਹੈ ਉਹ ਦੇਖਦੇ ਹਾਂ, ਜਾਂ ਕੋਈ ਹੋਰ ਸਿੰਪਟਮ ਹੈ ਉਹ ਆਪਾਂ ਨੋਟ ਡਾਊਨ ਕਰਨੇ ਆ। ਪੇਸ਼ੈਂਟ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਪਲੈਨਟ ਆਯੁਰਵੈਦਿਕ ਦੇ ਬਾਰੇ ਕਿਵੇਂ ਤੁਹਾਨੂੰ ਪਤਾ ਲੱਗਿਆ? ਸਾਨੂੰ ਤੋਂ ਇਹ ਦੱਸੋ ਪਹਿਲਾਂ। सर मैंने ये फ़ोन यूट्यूब पे देखा था डाल के, जैसे मेरी प्रॉब्लम थी तो मैंने एक दिन यूट्यूब पे देखा था डाल के ये अपनी प्रॉब्लम के बारे में ही। तो मुझे यहाँ के बारे में दिखा, वीडियो दिखी तो मुझे लगा पता कि यहाँ से पहले ही पेशेंट ठीक हो के गए हैं। तो फिर मैंने घर वालों को बोला कि एक बार वहाँ जाके देख लेते हैं डॉक्टर साहब से, ताकि फिर हम यहाँ से आए। तो हमने यहाँ से आके डॉक्टर साहब से मिले तो डॉक्टर साहब से ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ? ਫਿਰ सर मुझे यहाँ पर 1.5 साल हो गया। हाँ जी, मैं यहाँ पर आया था 23 में अप्रैल में 2023 ਦੇ ਵਿੱਚ ਆਏ। हाँ हाँ जी। ਤੇ ਹੁਣ ਜੇ ਗਾਈਡੈਂਸ ਕਰਦੇ ਆ ਅੱਗੇ ਕਿਸ ਤਰ੍ਹਾਂ ਦਾ ਇਹਨਾਂ ਦਾ ਉਹ ਹੁੰਦਾ ਹੈ ਕਿ ਗਾਈਡੈਂਸ ਸਹੀ ਕਰਦੇ ਨੇ ਫਿਰ? हाँ जी सर, बहुत बढ़िया करते हैं, बहुत अच्छे से समझाते हैं कि आपको बीमारी से घबराने की कोई ज़रूरत नहीं है, और जो है ना आप अच्छे से डाइट फॉलो करो और यहाँ से प्रॉपर दवाई लो और आपको 100% यहाँ से ठीक हो जाओगे आप। यहाँ सारा स्टाफ बहुत अच्छा है सर। ਸਾਲ ਤੋਂ ਵੱਧ ਹੋ ਗਿਆ ਤੁਹਾਨੂੰ, ਫਰਕ ਪੈ ਗਿਆ ਫਿਰ ਹੁਣ? हाँ जी सर, मुझे बहुत फ़र्क है, मतलब अब मैं नॉर्मल हूँ, मेरी रिपोर्ट जो है वो बिल्कुल नॉर्मल है, और वो मेरे पास है भी। मेरे यहाँ पर वीडियो भी बनी है सर, उसमें सब मेंशन है जो मेरी रिपोर्टें हैं, लाल पैथ लैब से मेरी सारी रिपोर्ट हुई हैं बिल्कुल, तो उसमें बिल्कुल नॉर्मल हूँ जी मैं। ਬਿਲਕੁਲ ਮੈਮ, ਕਹਿੰਦੇ ਗਾਈਡੈਂਸ ਬੜੀ ਚੰਗੀ ਕਰਦੇ ਹੋ ਤੁਸੀਂ। ਫਿਰ ਇਸ ਤੋਂ ਬਾਅਦ ਅੱਗੇ ਕਿੱਥੇ ਜਾਂਦੇ ਨੇ ਫਿਰ ਪੇਸ਼ੈਂਟ? ਇਸ ਤੋਂ ਬਾਅਦ ਡਾਕਟਰ ਵਿਕਰਮ ਸਰ ਹੈ, ਉਹਨਾਂ ਕੋਲ ਜਾਂਦੇ ਆ, ਠੀਕ ਹੈ। OPD ਮੰਡੇ ਟਿਊਜ਼ਡੇ ਹੁੰਦੀ ਹੈ। ਫਿਰ ਅਗਰ ਜਿਵੇਂ ਪੇਸ਼ੈਂਟ ਮੰਡੇ ਟਿਊਜ਼ਡੇ ਹੁੰਦੇ ਆ, ਇੱਥੋਂ ਹਿਸਟਰੀ ਲੈ ਕੇ ਫਿਰ ਵਿਕਰਮ ਸਰ ਕੋਲ ਆਪਾਂ ਭੇਜਦੇ ਆ। ਉੱਥੇ ਪ੍ਰੋਪਰ ਸਰ ਮਤਲਬ ਕਿ ਉਹਨਾਂ ਦੀ ਮੈਡੀਸਿਨਸ ਹੈ ਉਹ ਮਤਲਬ ਕਿ ਲਿਖਦੇ ਨੇ ਪੇਸ਼ੈਂਟ ਦੇ ਸਿੰਪਟਮਸ ਦੇ ਅਕੋਰਡਿੰਗ, ਕਿਉਂਕਿ ਹਿਸਟਰੀ ਆਪਾਂ ਇੱਥੇ ਪ੍ਰੋਪਰ ਲੈ ਚੁੱਕੇ ਹੁੰਦੇ ਆ। ਸਰ ਇੱਥੋਂ ਪੂਰੇ ਮਤਲਬ ਕਿ ਜੋ ਵੀ ਹੈ ਸਿੰਪਟਮ ਵਗੈਰਾ ਦੇਖ ਲੈਂਦੇ ਆ, ਕੋਈ ਦਿੱਕਤ ਹੈ, ਰਿਪੋਰਟਸ ਅਗਰ ਕੋਈ ਹੈ ਤਾਂ ਉਹ ਦੇਖ ਲੈਂਦੇ ਆ, ਫਿਰ ਉਸ ਦੇ ਅਕੋਰਡਿੰਗ ਸਰ ਮੈਡੀਸਿਨ ਲਿਖਦੇ ਆ। ਸਾਡੇ ਨਾਲ ਡਾਕਟਰ ਵਿਕਰਮ ਚੌਹਾਨ ਨੇ, ਪਲੈਨਟ ਆਯੁਰਵੈਦਿਕ ਦੇ ਜਿਹੜੇ ਕੈਮਡੀ ਨੇ। ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤਾਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ? ਬਹੁਤ ਵਧੀਆ। ਬਿਲਕੁਲ, ਮੈਂ ਜਦੋਂ ਐਂਟਰੀ ਕੀਤੀ ਤਾਂ ਪਹਿਲਾਂ ਤਾਂ ਮੈਂ ਭੀੜ ਦੇਖ ਕੇ ਹੈਰਾਨ ਹੋ ਗਿਆ ਨਾ ਕਿ ਕਾਫੀ ਲੋਕ ਜਿਹੜੇ ਕਿ ਵੇਟਿੰਗ ਹਾਲ ਦੇ ਵਿੱਚ ਬੈਠੇ ਨੇ। ਤਾਂ ਪਲੈਨਟ ਆਯੁਰਵੈਦਿਕ ਦੀ ਗੱਲ ਦੱਸੋ ਸਾਨੂੰ, ਖਾਸ ਕੀ ਇੱਥੇ ਦਾ? ਫਿਰ ਮੈਂ ਜਦੋਂ ਇਹ ਸ਼ੁਰੂ ਕੀਤਾ ਸੀ ਪਲੈਨਟ ਆਯੁਰਵੇਦਾ, ਉਦੋਂ ਸੋਚਿਆ ਸੀ ਕਿ ਪੂਰੇ ਵਰਲਡ ਦੇ ਵਿੱਚ ਪੂਰੇ ਪਲੈਨਟ ਤੇ ਆਯੁਰਵੇਦਾ ਜੈਸੀ ਸਾਇੰਸ ਹੋਣੀ ਚਾਹੀਦੀ ਹੈ, ਕਿਉਂਕਿ ਆਯੁਰਵੇਦਾ ਜਿਹੜੀ ਸਾਇੰਸ ਹੈ ਉਹ ਇਹ ਦੱਸਦੀ ਹੈ ਕਿ ਤੁਸੀਂ ਬਿਮਾਰੀ ਤੋਂ ਕਿੱਦਾਂ ਬਚ ਸਕਦੇ ਹੋ। ਠੀਕ ਤਾਂ ਅਸੀਂ ਕਰ ਹੀ ਦਿੰਦੇ ਹਾਂ, ਪਰ ਅਸੀਂ ਬਚ ਵੀ ਸਕਦੇ ਹਾਂ। ਆਯੁਰਵੇਦ ਦਾ ਪ੍ਰਿੰਸੀਪਲ ਹੈ ਸਵਸਥस्य स्वस्थ रक्षणम आतुरस्य विकार प्रशमनम च
ਸਵਸਥ ਵਿਅਕਤੀ ਦੀ ਰੱਖਿਆ ਕਿੱਦਾਂ ਕਰਨੀ ਹੈ, ਸਵਸਥ ਕਿੱਦਾਂ ਰੱਖਣਾ ਉਹਨੂੰ, ਉਹ ਜ਼ਿਆਦਾ ਜ਼ਰੂਰੀ ਹੈ। ਤੇ ਜੇ ਅਸੀਂ ਬਿਮਾਰ ਹੀ ਹੋ ਜਾਾਂਗੇ ਫਿਰ ਤਾਂ ਚਲੋ ਅਸੀਂ ਦਵਾਈਆਂ ਦੇਵਾਂਗੇ, ਜੜੀ ਬੂਟੀਆਂ ਦੇਵਾਂਗੇ, ਤੇ ਸਵਸਥ ਕਿੱਦਾਂ ਰਹਿ ਸਕਦਾ? ਆਪਣੇ ਆਹਾਰ, ਵਿਵਹਾਰ, ਵਿਚਾਰ ਔਰ ਵਿਵਹਾਰ, ਹੈ ਨਾ, ਕਿੱਦਾਂ ਅਸੀਂ ਆਪਣਾ ਲਾਈਫ ਸਟਾਈਲ ਰੱਖੀਏ, ਕਿੱਦਾਂ ਖਾਣ ਪਾਣ ਰੱਖੀਏ, ਉਹਦੇ ਨਾਲ ਅਸੀਂ ਹੈਲਦੀ ਰਹਿ ਸਕਦੇ ਹਾਂ, ਕਿੱਦਾਂ ਵਿਚਾਰ ਰੱਖੀਏ। ਤੇ ਇਹ ਆਯੁਰਵੇਦ ਦੇ ਪ੍ਰਿੰਸੀਪਲਸ ਨੇ, ਇਸ ਬਾਰੇ ਸਭ ਨੂੰ ਪਤਾ ਚੱਲਣਾ ਚਾਹੀਦਾ। ਪੂਰੇ ਵਰਲਡ 'ਚ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਲਾ ਇਲਾਜ ਨੇ ਵੈਸੇ ਅੱਜ ਕੱਲ੍ਹ ਦੇ ਹਿਸਾਬ ਨਾਲ, ਪਰ ਆਯੁਰਵੇਦ ਦੇ ਹਿਸਾਬ ਨਾਲ ਉਹ ਠੀਕ ਹੋ ਰਹੀਆਂ ਨੇ। ਬਹੁਤ ਸਾਰੇ ਪੇਸ਼ੈਂਟ ਪੂਰੇ ਵਰਲਡ ਤੋਂ ਆਉਂਦੇ ਨੇ ਸਾਡੇ ਕੋਲ ਔਰ ਉਹ ਠੀਕ ਹੋ ਜਾਂਦੇ ਨੇ। ਔਰ ਐਸੀਆਂ ਲਾ ਇਲਾਜ ਬਿਮਾਰੀਆਂ ਜੈਸਾ ਕਿ ਗਠੀਆ ਹੋ ਗਿਆ, ਜਿਹਨੂੰ ਕਹਿੰਦੇ ਠੀਕ ਨਹੀਂ ਹੁੰਦਾ, ਸੋਰੀਆਸਿਸ ਹੋ ਗਿਆ, ਸਕਿਨ ਦੀਆਂ ਪ੍ਰੋਬਲਮ, ਲੀਵਰ ਸਿਰੋਸਿਸ ਆ ਉਹ ਵੀ ਰਿਵਰਸ ਹੋ ਜਾਂਦਾ ਹੈ, ਕਿਡਨੀ ਪ੍ਰੋਬਲਮ ਉਹ ਵੀ ਰਿਵਰਸ ਹੋ ਜਾਂਦੀ ਹੈ, ਹੋਰ ਬਲੱਡ ਦੇ ਕੈਂਸਰਸ ਹੋ ਗਏ, ਬਲੱਡ ਦੇ ITP ਨਾਮ ਦੀ ਬਿਮਾਰੀ ਹੈ ਉਹ ਠੀਕ ਹੋ ਜਾਂਦੀ ਹੈ। ਸਕਿਨ ਸੋਰੀਆਸਿਸ ਮੈਂ ਦੱਸਤਾ, ਐਗਜ਼ੀਮਾ ਹੈ ਸਕਿਨ ਦਾ, ਡਰਮੇਟਾਈਟਸ ਹੈ, ਉਹ ਵੀ ਆਯੁਰਵੇਦ ਠੀਕ ਹੁੰਦਾ। ਬੜੀਆਂ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਆਯੁਰਵੇਦ 'ਚੋਂ ਰਿਵਰਸ ਹੋ ਜਾਂਦੀਆਂ। ਔਰ ਉਹਨਾਂ ਦੇ ਨਾਮ ਇਹੋ ਜਿਹੇ ਇੰਗਲਿਸ਼ 'ਚ ਨਹੀਂ ਲਿਖੇ ਆਯੁਰਵੇਦ 'ਚ। ਆਯੁਰਵੇਦ ਬਹੁਤ ਪੁਰਾਣਾ ਵੇਦ ਹੈ, ਸੰਸਕ੍ਰਿਤ 'ਚ ਲਿਖੇ ਨੇ, ਇਸ ਲਈ ਇਹ ਨਾਮ ਮੈਂ ਜਿਹੜੇ ਬੋਲ ਰਿਹਾ ਇਹ ਸਿਰਫ ਇੱਕ ਰੈਫਰੈਂਸ ਨੇ। ਇਸ ਲਈ ਸਾਡੇ ਆਯੁਰਵੇਦ 'ਚ ਉਹਨਾਂ ਦੇ ਨਾਮ ਸੰਸਕ੍ਰਿਤ 'ਚ ਲਿਖੇ ਨੇ ਔਰ ਅਸੀਂ ਸੰਸਕ੍ਰਿਤ ਦੇ ਹਿਸਾਬ ਨਾਲ ਉਹਨਾਂ ਨੂੰ ਨਾਮਾਂ ਨੂੰ ਜਾਣਦੇ ਹਾਂ ਤੇ ਅਸੀਂ ਉਹ ਇਲਾਜ ਕਰ ਦਿੰਦੇ ਹਾਂ ਪੇਸ਼ੈਂਟ ਦਾ, ਉਹ ਠੀਕ ਹੋ ਜਾਂਦਾ। ਮੈਂ ਪੇਸ਼ੈਂਟ ਦੀ ਜੇ ਗੱਲਬਾਤ ਕੀਤੀ, ਪੇਸ਼ੈਂਟ ਜਿੱਥੇ ਮੈਂ ਕਹਿੰਦਾ ਡਾਕਟਰਾਂ ਤੋਂ ਇਲਾਜ ਨਹੀਂ ਹੋਇਆ, ਤੁਹਾਡੇ ਕੋਲ ਆ ਕੇ ਇੱਥੇ ਇਲਾਜ ਹੁੰਦਾ ਆ, ਉਸ ਬਾਰੇ ਵੀ ਦਿਓ ਜਾਣਕਾਰੀ ਮਾੜੀ ਸਰ। ਹਾਂ, ਉਹੀ ਮੈਂ ਦੱਸ ਰਿਹਾ ਸੀਗਾ। ਇੱਕ ਹੋਰ ਫਾਰਮੂਲਾ ਹੈ ਆਯੁਰਵੇਦ ਕਹਿੰਦਾ, ਜੋ ਸਾਨੂੰ ਸ੍ਰਿਸ਼ਟੀ 'ਚ ਨਜ਼ਰ ਆਉਂਦਾ ਉਹੀ ਸਾਡੇ ਅੰਦਰ ਹੈ। 5 ਤੱਤਵਾਂ ਨਾਲ ਸਰੀਰ ਬਣਿਆ ਸਾਡਾ, ਪ੍ਰਿਥਵੀ, ਜਲ, ਵਾਯੂ, ਅਗਨੀ, ਆਕਾਸ਼। ਜਿੱਦਾਂ ਸੂਰਜ, ਚੰਦ, ਸਿਤਾਰੇ ਹੈਗੇ ਨਾ ਪਰਮਾਤਮਾ ਨੇ ਬਣਾਏ, ਉਹਨਾਂ ਦੀ ਜਿਹੜੀ ਸ਼ਕਤੀ ਸਾਡੇ ਅੰਦਰ ਹੈ। ਜਿੱਦਾਂ ਅਗਨੀ ਜਿਹੜੀ ਸਾਡੀ ਹੈ, ਫਾਇਰ, ਉਹ ਸੂਰਜ ਉਹਨੂੰ ਰਿਪਰੈਜ਼ੈਂਟ ਕਰਦਾ ਹੈ। ਇੱਦਾਂ ਵਾਯੂ ਹੈ, ਇੱਦਾਂ ਹੀ ਜਲ ਤੱਤਵ ਹੈ, ਪ੍ਰਿਥਵੀ ਤੱਤਵ ਹੈ। ਅਤੇ 5 ਤੱਤਵਾਂ ਦਾ ਜਿਹੜਾ ਸਰੀਰ ਬਣਿਆ ਸਾਡਾ, ਵੇਦਾਂ 'ਚ ਲਿਖਿਆ ਹੈ, ਉਹ ਆਯੁਰਵੇਦ ਉਹੀ ਕਹਿੰਦਾ। ਔਰ ਉਹਦੇ 'ਚ ਇੱਕ ਆਤਮਾ ਤੱਤਵ ਪਾ ਦਿਓ ਤਾਂ 6 ਤੱਤਵ ਹੋ ਗਏ। ਇਹਨਾਂ ਨੂੰ ਐਨਰਜੀ ਰਿਪਰੈਜ਼ੈਂਟ ਕਰਦੀਆਂ ਨੇ ਵਾਤ, ਪਿੱਤ ਔਰ ਕਫ। ਵਾਤ, ਪਿੱਤ, ਕਫ ਜੇ ਇੰਬੈਲੈਂਸ ਹੋ ਜਾਏ ਤਾਂ ਬਿਮਾਰੀ ਹੋ ਜਾਂਦੀ ਹੈ। ਔਰ ਇਹ ਬੈਲੈਂਸ ਅਸੀਂ ਕਰ ਦਈਏ ਜੜੀਆਂ ਬੂਟੀਆਂ ਨਾਲ ਜਾਂ ਕਿਸੇ ਲਾਈਫ ਸਟਾਈਲ ਚੇਂਜਿਸ ਨਾਲ ਤਾਂ ਬਿਮਾਰੀ ਖਤਮ ਹੋ ਜਾਂਦੀ ਹੈ। ਹੁਣ ਅਸੀਂ ਇਹ ਤਾਂ ਸੋਚਣਾ ਨਹੀਂ ਕਿ ਵੀ ਇਹਨੂੰ ਲਿਵਰ ਬਿਮਾਰੀ ਹੈ ਜਾਂ ਇਹਨੂੰ ਕਿਡਨੀ ਬਿਮਾਰੀ ਹੈ, ਜਾਂ ਅਸੀਂ ਦੇਖਣਾ ਇਹਦਾ ਕਿਹੜਾ ਤੱਤਵ ਘਟਿਆ, ਕਿਹੜਾ ਵਧਿਆ। ਅਗਨੀ ਤੱਤਵ ਘਟ ਗਿਆ ਕਿ ਅਗਨੀ ਤੱਤਵ ਵੱਧ ਗਿਆ, ਵਾਯੂ ਘਟ ਗਈ ਕਿ ਵਾਯੂ ਵੱਧ ਗਈ। ਸਾਡੀ ਲੈਂਗੁਏਜ ਵੀ ਅਜੇ ਤੱਕ ਤੁਸੀਂ ਦੇਖਦੇ ਹੋਗੇ, ਕੋਈ ਲੇਡੀਜ਼ ਕਹਿੰਦੀਆਂ ਨੇ ਮੈਨੂੰ ਵਾਈ ਹੋ ਗਈ ਜੀ, ਸੁਣਿਆ ਨਾ ਤੁਸੀਂ, ਮੈਨੂੰ ਪਿੱਤ ਹੋ ਗਿਆ, ਮੈਨੂੰ ਮੇਰੇ ਗਰਮੀ ਪੈ ਗਈ। ਇਹ ਲੈਂਗੁਏਜ ਸਾਡੀ ਕਿੱਥੋਂ ਆ ਗਈ? ਇਹ ਸਾਨੂੰ ਕੋਈ ਐਲੋਪੈਥੀ ਦੇ ਡਾਕਟਰ ਨੇ ਤਾਂ ਸਿਖਾਈ ਨਹੀਂ। ਇਹਦਾ ਮਤਲਬ ਸਾਡੇ ਟ੍ਰੈਡੀਸ਼ਨ 'ਚ ਹੈ, ਸਾਡੇ ਕਲਚਰ 'ਚ ਹੈ। ਸਾਡਾ ਕਲਚਰ ਕਿੱਥੋਂ ਆਇਆ? ਵੇਦਾਂ ਤੋਂ। ਪੁਰਾਣੇ ਟਾਈਮ ਦੀ ਜਿਹੜੀ ਲੈਂਗੁਏਜ ਸਾਡੀ ਸੰਸਕ੍ਰਿਤ ਚੱਲਦੀ ਅੱਜ ਤੱਕ ਉਹ ਚੱਲ ਰਹੀ ਹੈ। ਤੁਸੀਂ ਮਹਾਰਾਸ਼ਟਰ ਚਲ ਜਾਓ, तमिलनाडु चले जाओ, पंजाब च आ जाओ, सारे लोग कहते मेरे पेट में वायु हो गई, मेरे घुटनों में वायु हो गई, मेरे दर्दें हो रही वायु की। किद्दां उन्होंने पता कि वायु नाल दर्दां होंदियां? ये कोई डॉक्टर थोड़ा किसी ने सिखाया थोड़ा, साडे कल्चर च है। कोई कहता यार मैनू मिर्चा खा के मेरे पित्त निकल आई, है ना। पहले पुराने जमाने च निम घोल के पिलांदे सीगे बच्चों नूं, ਉਹ ਪਿੱਤ ਗਰਮੀ ਪੈ ਜਾਏਗੀ, ਇਹਨੂੰ ਇਹਦੇ ਜਿਗਰ 'ਚ ਗਰਮੀ ਪੈ ਗਈ, ਹੈ ਨਾ। ਕੋਈ ਕਹਿੰਦਾ ਗਰਮ ਚੀਜ਼ਾਂ ਨਾ ਖਾਈ ਤੈਨੂੰ ਗਰਮੀ ਪੈ ਜਾਏਗੀ, ਕਹਿੰਦੇ ਨੇ ਨਾ। ਸੋ ਇਹ ਸਾਡਾ ਕਲਚਰ ਹੈ, ਸਾਡੀ ਸਾਇੰਸ ਬਹੁਤ ਪੁਰਾਣੀ ਹੈ। ਇਹ 90% ਗਾਇਬ ਹੋ ਚੁੱਕੀ ਹੈ, 10% ਬਚੀ ਹੈ। ਉਹ 10% ਦੇ ਨਾਲ ਅਸੀਂ ਇੰਨੀ ਮਿਰਾਕਲ ਕਰ ਰਹੇ ਹਾਂ। ਅਤੇ ਜੇ ਤੁਸੀਂ ਬਾਕੀ ਦੀ 90% ਜਿਹੜੀ ਹੈ ਉਹਨੂੰ ਅਸੀਂ ਜਿਹੜੇ ਅੰਗਰੇਜ਼ੀ ਡਾਕਟਰ ਨੇ ਉਹ ਪੜ੍ਹ ਲੈਣ, ਜਿਹੜੇ ਕਿ ਉਹ ਅੰਗਰੇਜ਼ੀ ਡਾਕਟਰੀ ਪੜ੍ਹ ਰਹੇ ਨੇ, ਇੰਨਾ ਦਿਮਾਗ ਵਾਲੇ ਸਾਇੰਟਿਸਟ ਨੇ, ਜਿਹੜੇ ਟੌਪ ਮੋਸਟ ਬੱਚੇ ਨੇ ਉਹ ਐਲੋਪੈਥੀ ਸਾਇੰਸ ਪੜ੍ਹਦੇ ਨੇ। ਅਗਰ ਉਹ ਟੌਪ ਮੋਸਟ ਬੱਚੇ ਆਯੁਰਵੇਦ ਨੂੰ ਪੜ੍ਹ ਲੈਣ ਤੇ ਉਹ ਤਾਂ ਐਸੀਆਂ ਬਿਮਾਰੀਆਂ ਦਾ ਇਲਾਜ ਕਰ ਦੇਣਗੇ ਜਿਹੜੇ ਅੱਜ ਤੱਕ ਨਿਕਲੇ ਹੀ ਨਾ। ਉਹੀ ਗੱਲ ਹੈ ਵੀ ਪਹਿਲਾਂ ਤਾਂ ਦਵਾਈਆਂ ਹੁੰਦੀਆਂ ਹੀ ਨਹੀਂ ਸੀਗੀਆਂ ਤੇ ਨਾ ਹੀ ਬਿਮਾਰੀਆਂ ਹੁੰਦੀਆਂ ਸੀਗੀ। ਸਿੱਧੀ ਗੱਲ ਕਰੀਏ, ਅੱਜ ਕੱਲ੍ਹ ਤਾਂ ਬਿਮਾਰੀਆਂ ਹੀ ਬਹੁਤ ਵੱਧਦੀ। ਜਿਹੜੀ ਕਾਰਨ ਕੀ ਸਮਝਦੇ ਚੀਜ਼ਾਂ ਨੂੰ ਫਿਰ ਲੈ ਕੇ? ਅੱਜ ਕੱਲ੍ਹ ਦੇਖੋ ਜੀ, ਜਿਹੜਾ ਪਰਮਾਤਮਾ ਨੇ ਮਸ਼ੀਨ ਬਣਾਈ ਹੈ, ਪਰਮਾਤਮਾ ਨੇ ਦਾ ਜਿਹੜਾ ਫਿਊਲ ਬਣਾਇਆ ਉਹ ਪੇੜਾਂ 'ਤੇ ਲਾਇਆ, ਉਹ ਜ਼ਮੀਨ 'ਚੋਂ ਨਿਕਲਦਾ। ਜਿਹੜੇ ਕਿ ਅੰਨ ਹੋ ਗਏ, ਅਨਾਜ ਹੋ ਗਏ, ਫਲ ਫਰੂਟ ਹੋ ਗਏ ਔਰ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਕਿ ਪੇੜਾਂ 'ਤੇ ਲੱਗਦੀਆਂ ਨੇ। ਅੱਜ ਕੱਲ੍ਹ ਅਸੀਂ ਕੀ ਖਾ ਰਹੇ ਹਾਂ? ਜਿਹੜੀਆਂ ਫੈਕਟਰੀ 'ਚੋਂ ਬਣ ਕੇ ਆ ਰਹੀ ਹੈ, ਬੇਕਰੀ ਖਾ ਰਹੇ ਹਾਂ, ਕਨਫੈਕਸ਼ਨਰੀ ਖਾ ਰਹੇ ਹਾਂ, ਫਾਸਟ ਫੂਡ ਖਾ ਰਹੇ ਹਾਂ, ਜੰਕ ਫੂਡ, ਮੇਯੋਨੀਜ਼ ਔਰ ਜਿਹੜਾ ਨੂਡਲਸ ਜਿਹੜੇ ਕਿ 6-6 ਮਹੀਨੇ ਪੁਰਾਣੇ, ਸਾਲ ਪੁਰਾਣੇ। ਤੁਸੀਂ ਇੱਕ ਰੋਟੀ ਬਣਾਓ ਅੱਜ, ਉਹਨੂੰ 6 ਮਹੀਨੇ ਬਾਅਦ ਖਾ ਲਓਗੇ, ਇੱਕ ਦਿਨ ਬਾਅਦ ਨਹੀਂ ਖਾ ਸਕਦੇ, ਹੈ ਨਾ। ਪਹਿਲਾਂ ਅਸੀਂ ਸਵੇਰ ਦੀ ਰੋਟੀ ਦੁਪਹਿਰ ਹੀ ਨਹੀਂ ਸੀ ਖਾਂਦੇ, ਹੁਣ ਅਸੀਂ ਨੂਡਲ ਜਿਹੜੀ ਆ 6 ਮਹੀਨੇ ਪੁਰਾਣੀ ਵੀ ਖਾ ਲੈਂਦੇ ਹਾਂ, ਹੈ ਨਾ। ਅਤੇ ਉਹ ਬਿਮਾਰੀਆਂ ਦਾ ਕਾਰਨ ਹੈ। ਪਹਿਲਾਂ ਲੋਕਾਂ ਨੂੰ ਇੰਨੀ ਭੱਜ ਦੌੜ ਹੈ ਨਹੀਂ ਸੀ, ਹੁਣ ਸਟ੍ਰੈਸ ਬਹੁਤ ਹੈ, ਉਹਦੇ ਕਰਕੇ ਵੀ ਬਿਮਾਰੀਆਂ। ਕਿਉਂਕਿ ਸਟ੍ਰੈਸ ਆ ਗਿਆ, ਡਰ ਆ ਗਿਆ। ਡਰ ਮਤਲਬ ਫੀਅਰ ਮਤਲਬ ਸਾਰੇ ਹਾਰਮੋਨ ਉੱਪਰ ਥੱਲੇ, ਇਨਫਰਟੀਲਿਟੀ ਦੀ ਪ੍ਰੋਬਲਮ,
ਓਵੇਰੀਅਨ ਸਿਸਟ ਦੀ ਪ੍ਰੋਬਲਮ, ਲੇਡੀਜ਼ ਨੂੰ ਬ੍ਰੈਸਟ ਕੈਂਸਰ ਦੀ ਪ੍ਰੋਬਲਮ, ਇਹ ਸਾਰਾ ਸਟ੍ਰੈਸ ਕਰਕੇ ਆ। ਮੋਟਾਪਾ ਜਿਹੜਾ ਆ ਰਿਹਾ ਉਹ ਮਿਠਾਈਆਂ ਖਾ ਖਾ ਕੇ, ਦੁੱਧ ਤੋਂ ਬਣੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਦੁੱਧ ਇੰਨਾ ਪ੍ਰੋਡਿਊਸ ਹੋ ਹੀ ਨਹੀਂ ਸਕਦਾ ਜਿਹੜਾ ਅੱਜ ਦੀ ਡੇਟ 'ਚ ਦੁੱਧ ਪ੍ਰੋਡਿਊਸ ਕਰ ਰਹੇ ਨੇ, ਦੁੱਧ ਦੀ ਪ੍ਰੋਡਕਸ਼ਨ ਹੋ ਰਹੀ ਹੈ ਜਾਂ ਪਨੀਰ ਬਣ ਰਿਹਾ ਜਾਂ ਸਾਰਾ ਕੁਝ ਬਣ ਰਿਹਾ, ਕਾਫੀ ਕੁਝ ਨਕਲੀ ਆ ਰਿਹਾ, ਸਭ ਕੁ ਮਿਲਾਵਟ ਜੀ ਸਾਰਾ ਮਿਲਾਵਟ ਹੈ। ਯੂਰੀਆ ਲੋਕੀ ਉਹ ਜਿਹੜੇ ਕਿਸਾਨ ਨੇ, ਲੋਕਾਂ ਦਾ ਯੂਰੀਆ ਵਧਿਆ ਹੈ ਬਲੱਡ ਦੇ ਵਿੱਚ, ਸਾਰੇ ਦੇ ਡਾਇਲਸਿਸ ਹੋ ਰਹੇ ਨੇ, ਤੇ ਉਹਨਾਂ ਨੂੰ ਪੁੱਛੋ ਯੂਰੀਆ ਕਿੱਥੋਂ ਆ ਗਿਆ ਤੁਹਾਡੇ ਅੰਦਰ ਇੰਨਾ? ਇਹ ਯੂਰੀਆ ਆ ਰਿਹਾ ਖੇਤਾਂ 'ਚੋਂ, ਜਿਹੜਾ ਅਸੀਂ ਯੂਰੀਆ ਕਿਸਾਨ ਪਾਈ ਜਾ ਰਹੇ ਨੇ, ਅਸੀਂ ਉਹ ਖਾ ਰਹੇ ਹਾਂ ਯੂਰੀਆ, ਸਾਡਾ ਯੂਰੀਆ ਵਧੀ ਜਾ ਰਿਹਾ, ਕ੍ਰੀਏਟਿਨ ਵਧੀ ਜਾ ਰਿਹਾ, ਸਾਡੀਆਂ ਕਿਡਨੀਆਂ ਫੇਲ ਹੋ ਰਹੀਆਂ। ਜਦ ਤੱਕ ਕਿਸਾਨ ਅੱਛੀ ਉਪਜਾਊ ਚੀਜ਼ਾਂ ਨਹੀਂ ਪੈਦਾ ਕਰਦਾ, ਆਰਗੈਨਿਕ ਚੀਜ਼ਾਂ ਨਹੀਂ ਪੈਦਾ ਕਰਦਾ, ਆਪਣੀ ਕੌਨਸ਼ੀਅਸਨੈਸ ਨੂੰ ਜਗਾਉਂਦਾ ਨਹੀਂ, ਆਪਣੀ ਜਿਹੜਾ ਅੰਦਰੋਂ ਸਪਿਰਿਚੁਅਲਿਟੀ ਨਹੀਂ ਲੈ ਕੇ ਆਉਂਦਾ ਕਿਸਾਨ, ਜੇ ਡਾਕਟਰ ਆਪਣੇ ਅੰਦਰੋਂ ਸਪਿਰਿਚੁਅਲਿਟੀ ਨਹੀਂ ਲੈ ਕੇ ਆਉਂਦਾ, ਉਦੋਂ ਤੱਕ ਬਿਮਾਰੀਆਂ ਠੀਕ ਨਹੀਂ ਹੋ ਸਕਦੀਆਂ। ਜੇ ਡਾਕਟਰ ਜਿਹੜਾ ਉਹ ਸਿਰਫ ਇਹੀ ਸੋਚੇ ਕਿ ਯਾਰ ਮੇਰੇ ਕੋਲ ਪੇਸ਼ੈਂਟ ਆ ਗਿਆ, ਮੈਂ ਇਹਦੇ ਪਹਿਲਾਂ ਟੈਸਟ ਕਰਾ ਲਾਂ, ਸਾਰੇ ਟੈਸਟ ਕਰਾਉਣਾ ਕੋਈ ਮਾੜੀ ਗੱਲ ਨਹੀਂ, ਪਰ ਡਾਕਟਰ ਕਹਿੰਦਾ ਤੁਸੀਂ MRI ਕਰਾਇਆ ਸੀ ਫਲਾਣੇ ਹਸਪੀਟਲ ਤੋਂ, ਹੁਣ ਮੇਰੇ ਹਸਪੀਟਲ 'ਚ ਆਓ ਦੁਬਾਰਾ ਕਰਾਓ। ਸਹੀ ਗੱਲ ਹੈ, ਇਹ ਗੱਲ ਕਹੀ ਜਾਂਦੀ ਹੈ। ਆਮ ਕਹਿੰਦੇ ਨੇ ਨਹੀਂ ਉੱਥੋਂ ਸਾਫ਼ ਨਹੀਂ ਆਇਆ, ਕਿਉਂ ਨਹੀਂ ਸਾਫ਼ ਆਇਆ? ਉਹਨੇ ਵੀ ਕੈਮਰਾ ਲਗਾਇਆ, ਤੁਸੀਂ ਵੀ ਕੈਮਰਾ ਲਗਾਇਆ, ਫੋਟੋ ਤਾਂ ਸੇਮ ਆਏਗੀ। ਫਿਰ ਉਹ ਡਾਕਟਰ ਕਹਿੰਦਾ CT ਸਕੈਨ ਵੀ ਮੇਰੇ 'ਚ ਕਰਾਓ, MRI ਵੀ ਕਰਾਓ, ਟੈਸਟ ਵੀ ਮੇਰੇ ਸਾਰੇ ਕਰਾਓ, ਉਹ ਡਬਲ ਪੇਸ਼ੈਂਟ ਖਰਚਾ ਕਰਦਾ ਹੈ। ਇੱਕੋ ਤੋਂ ਹੀ ਕਰਾਣਾ, ਹੋਰ ਪਾਸੇ ਨਹੀਂ ਕਰਾਣਾ। ਕੌਨਸ਼ੀਅਸਨੈਸ ਜਿਹੜੀ ਡਾਕਟਰ ਦੀ ਹੈ ਉਹ ਜ਼ਰੂਰੀ ਹੈ, ਉਹਨੂੰ ਉਹ ਜਾਗਰਿਤ ਹੋਵੇ ਡਾਕਟਰ ਕਿ ਮੈਂ ਪੇਸ਼ੈਂਟ ਨੂੰ ਕਿੱਦਾਂ ਠੀਕ ਕਰਨਾ। ਪੇਸ਼ੈਂਟ ਨੂੰ ਜਦ ਤੱਕ ਆਯੁਰਵੇਦ 'ਚ ਲਿਖਿਆ ਆਪਣੇ ਬੱਚੇ ਵਾਂਗਰ ਟਰੀਟ ਕਰਨਾ, ਚਾਹੇ ਉਹ 80 ਸਾਲ ਦਾ ਬਜ਼ੁਰਗ ਹੋਏ। ਜੇ ਅਗਰ ਜਿੱਦਾਂ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੋ ਜਾਏ, ਅਸੀਂ ਉਹਨੂੰ ਕਿੰਨੇ ਪਿਆਰ ਨਾਲ, ਅਸੀਂ ਉਹਦੇ ਫालतू ਟੈਸਟ ਨਹੀਂ ਕਰਾਵਾਂਗੇ, ਅਸੀਂ ਉਹਨੂੰ ਪਿਆਰ ਨਾਲ ਠੀਕ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਘੱਟ ਤੋਂ ਘੱਟ ਦਵਾਈ ਦਈਏ ਔਰ ਵਧੀਆ ਤੋਂ ਵਧੀਆ ਦਈਏ, ਕੁਆਲਿਟੀ ਦੀ ਦਵਾਈ ਦਈਏ। 25 ਸਾਲ ਤੁਹਾਨੂੰ ਹੋ ਚੁੱਕੇ ਨੇ, ਹੈ ਨਾ? ਤੇ 25 ਸਾਲ ਦਾ ਸਫ਼ਰ ਕਿਵੇਂ ਰਿਹਾ, ਸਾਨੂੰ ਉਹ ਵੀ ਦੱਸੋ ਨਾਲ ਨਾਲ। ਮੈਂ ਜਦੋਂ ਡਾਕਟਰੀ ਸ਼ੁਰੂ ਕੀਤੀ ਸੀ ਆਯੁਰਵੈਦਿਕ ਦੀ, ਤੇ ਮੇਰੇ ਮਨ 'ਚ ਇਹ ਸੀਗਾ ਕਿ ਪੂਰੇ ਪਲੈਨਟ 'ਤੇ ਜਿੱਦਾਂ ਮੈਂ ਦੱਸਿਆ ਕਿ ਆਯੁਰਵੇਦ ਨੂੰ ਫੈਲਾਉਣਾ ਮੈਂ, ਤੇ ਮੈਂ ਕਮ ਸੇ ਕਮ 35-40 ਕੰਟਰੀਜ਼ ਤੱਕ ਤਾਂ ਆਪਣੇ ਪਲੈਨਟ ਆਯੁਰਵੇਦ ਦੇ ਸੈਂਟਰ ਖੋਲ੍ਹ ਚੁੱਕਾ ਜੀ, ਔਰ ਇੰਡੀਆ 'ਚ ਵੀ 25-30 ਸੈਂਟਰਸ ਹੈਗੇ ਨੇ ਵੱਡੇ ਸ਼ਹਿਰਾਂ 'ਚ। ਸਾਡੀ ਵੈਬਸਾਈਟ ਹੈ, ਕੋਈ ਵੀ ਪੇਸ਼ੈਂਟ ਕਿਸੇ ਵੀ ਕੋਨੇ 'ਤੇ ਬੈਠਾ ਵਰਲਡ ਦੇ, ਆਨਲਾਈਨ ਸਾਡੇ ਡਾਕਟਰਸ ਨਾਲ ਕੰਸਲਟੇਸ਼ਨ ਕਰਕੇ ਉਹਦੇ ਘਰ ਦਵਾਈ ਪਹੁੰਚਾ ਦਿੰਦੇ ਆ। ਦਵਾਈ ਇੱਕ ਪਾਰਟ ਹੈ ਜਿਹੜਾ ਕਿ ਆਖਰੀ ਪਾਰਟ ਹੈ। ਪਹਿਲਾ ਪਾਰਟ ਹੈ ਕਿ ਤੁਸੀਂ ਆਪਣਾ ਲਾਈਫ ਸਟਾਈਲ ਕੀ ਠੀਕ ਕਰਨਾ, ਐਕਸਰਸਾਈਜ਼ ਕਿੱਦਾਂ ਕਰਨੀ ਹੈ, ਯੋਗਾ ਕਿੰਨਾ ਕਰਨਾ ਹੈ, ਤੇ ਇਸ ਤਰੀਕੇ ਨਾਲ ਅਸੀਂ ਦੱਸਦੇ ਹਾਂ ਪੇਸ਼ੈਂਟ ਨੂੰ ਕਿ ਬਿਮਾਰੀ ਨੂੰ ਤੁਸੀਂ ਕਿੱਦਾਂ ਠੀਕ ਕਰ ਸਕਦੇ ਹੋ। ਉਹਨੂੰ ਟ੍ਰੇਨ ਕਰਦੇ ਹਾਂ ਅਸੀਂ ਕਿ ਪੇਸ਼ੈਂਟ ਨੂੰ ਕਿ ਉਹਦੀ ਬਿਮਾਰੀ ਉਹਦੀ ਜੜ ਤੋਂ ਹੀ ਕੱਢ ਦਈਏ। ਤੋ ਇਹ ਪਲੈਨਟ ਆਯੁਰਵੇਦਾ ਦਾ ਮਿਸ਼ਨ ਇਹ ਹੈ ਕਿ ਪੂਰੇ ਵਰਲਡ 'ਚ ਹਾਊ ਟੂ ਸਪਰੈਡ ਆਯੁਰਵੇਦਾ ਵਰਲਡ ਵਾਈਡ, ਅਸੀਂ ਪੂਰੇ ਵਰਲਡ 'ਚ ਆਯੁਰਵੇਦ ਪਹੁੰਚਾ ਕੇ ਛੱਡਣਾ, ਇਹ ਸਾਡਾ ਮਿਸ਼ਨ ਹੈ। ਜੇਕਰ ਗੱਲ ਕਰਾਂ, ਪਹਿਲਾਂ ਤਾਂ ਆਯੁਰਵੈਦਿਕ ਲੋਕ ਵਿਸ਼ਵਾਸ ਨਹੀਂ ਕਰਦੇ ਸੀ, ਅੱਜ ਕੱਲ੍ਹ ਤਾਂ ਲੋਕਾਂ ਦਾ ਵਿਸ਼ਵਾਸ ਸਿੱਧੇ ਤੌਰ 'ਤੇ ਆਯੁਰਵੈਦਿਕ 'ਤੇ ਪਹੁੰਚਦਾ ਜਾ ਰਿਹਾ। ਪਹਿਲਾਂ ਤਾਂ ਡਾਕਟਰਾਂ ਵੱਲ ਭੱਜਦੇ ਸੀ, ਹਸਪੀਟਲਾਂ ਵੱਲ ਭੱਜਦੇ ਸੀਗੇ, ਉਸ ਬਾਰੇ ਵੀ ਦੱਸਿਓ ਥੋੜ੍ਹਾ ਜਿਹਾ। ਹਸਪੀਟਲਾਂ ਵੱਲ ਭੱਜਣਾ ਗਲਤ ਨਹੀਂ ਹੈਗਾ, ਬਸ਼ਰਤੇ ਕਿ ਜਿਹੜੇ ਡਾਕਟਰ ਨੇ ਉਹ ਥੋੜ੍ਹੇ ਜਿਹੇ ਕੌਨਸ਼ੀਅਸ ਹੋ ਜਾਣ। ਅਗਰ ਕੌਨਸ਼ੀਅਸ ਹੋ ਜਾਣਗੇ ਤਾਂ ਲੋਕਾਂ ਦਾ ਟਰਸਟ ਜਿਹੜਾ ਉਹਨਾਂ 'ਤੇ ਬਣਿਆ ਰਹੇਗਾ, ਤੇ ਉਹ ਥੋੜ੍ਹਾ ਜਿਹਾ ਠੀਕ ਤਰੀਕੇ ਨਾਲ ਉਹਨਾਂ ਦਾ ਟਰੀਟਮੈਂਟ ਕਰ ਸਕਣਗੇ, ਉਹਨਾਂ ਨੂੰ ਕਾਉਂਸਲ ਕਰਨ, ਪੇਸ਼ੈਂਟ ਨੂੰ ਉਹਨਾਂ ਦੀ ਹੈਲਪ ਕਰਨ, ਉਹਨਾਂ ਨੂੰ ਟੈਸਟਾਂ ਵੱਲ ਜ਼ਿਆਦਾ ਨਾ ਭੇਜਣ। ਤੁਸੀਂ ਦੂਜਾ ਕੀ ਸਵਾਲ ਪੁੱਛਿਆ ਕਿ ਆਯੁਰਵੇਦ ਦਾ ਕੀ ਵੀ ਲੋਕਾਂ ਦਾ ਵਿਸ਼ਵਾਸ? ਹਾਂ, ਆਯੁਰਵੇਦ 'ਤੇ ਲੋਕੀ ਸੋਚਦੇ ਨੇ ਕਿ ਆਯੁਰਵੇਦ ਕੰਮ ਹੀ ਨਹੀਂ ਕਰਦਾ, ਹੈ ਨਾ, ਇਹ ਸਲੋ ਕੰਮ ਕਰਦਾ। ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਥੋੜ੍ਹਾ ਜਿਹਾ ਲਓ ਅਦਰਕ, ਥੋੜ੍ਹੀ ਲਓ ਕਾਲੀ ਮਿਰਚ, ਥੋੜ੍ਹੀ ਜਿਹੀ ਲਓ ਲਸਣ, ਉਹਨਾਂ ਨੂੰ ਪੀਸੋ, ਤੇ ਉਹਨਾਂ ਨੂੰ ਪੀਸ ਕੇ ਆਪਣੇ ਮੂੰਹ 'ਚ ਪਾ ਲਓ, ਤੇ ਦੇਖੋ ਫਿਰ ਸਵਾਦ ਆਉਂਦਾ ਹੈ ਕਿ ਨਹੀਂ ਆਉਂਦਾ। ਥੋੜ੍ਹੀ ਜਿਹੀ ਹਰੀ ਮਿਰਚ ਪਾ ਲਓ ਤੇ ਚੱਬ ਲਓ, ਤੇ ਕਿੰਨੀ ਦੇਰ ਲੱਗੀ ਕੰਮ ਕਰਨ 'ਚ ਆਯੁਰਵੇਦ ਨੂੰ? ਟੋਟਲ 10 ਸੈਕਿੰਡ 'ਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਆਯੁਰਵੇਦ ਤੁਹਾਡੀ ਸਰਕੂਲੇਸ਼ਨ ਕਿੰਨੀ ਸਪੀਡ ਨਾਲ ਵਧਾ ਦਿੰਦਾ। ਜਿਹੜਾ ਤੁਸੀਂ ਨੁਸਖਾ ਦੱਸਿਆ, ਇਹਦਾ ਫਾਇਦਾ ਕੀ ਹੋਊਗਾ ਫਿਰ? ਇਹਦਾ ਫਾਇਦਾ ਇੱਕ ਗਰਮ ਨੁਸਖਾ ਹੈ, ਠੀਕ ਹੈ। ਇਹਦੇ ਨਾਲ ਜਿੰਨਾ ਕਫ ਹੈ, ਰੇਸ਼ਾ ਹੈ, ਉਹ ਸਾਰਾ ਖਤਮ ਹੋ ਜਾਏਗਾ। ਹਰੀ ਮਿਰਚ ਨਹੀਂ ਪਾਣੀ, ਸਿੰਪਲ ਤੁਸੀਂ ਅਦਰਕ, ਤੁਲਸੀ, ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਗਰਮ ਨੇ। ਤੇ ਇੱਕ ਗਲਤਫਹਿਮੀ ਡਾਕਟਰ ਪੇਸ਼ੈਂਟਸ ਇਹ ਹੈਗੀ ਹੈ ਕਿ ਆਯੁਰਵੇਦ ਗਰਮ ਹੀ ਹੈਗਾ, ਆਯੁਰਵੇਦ ਦੀਆਂ ਦਵਾਈਆਂ ਗਰਮ ਹੈ, ਸਾਰਾ ਕੁਝ ਹੀ ਗਰਮ ਹੈ। ਇਹ ਵੀ ਗਲਤਫਹਿਮੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ 5 ਤੱਤਵ ਹੈਗੇ ਨੇ, ਪ੍ਰਿਥਵੀ, ਜਲ, ਵਾਯੂ, ਅਗਨੀ, ਆਕਾਸ਼। ਇਹ 3 એનર્ਜੀਜ਼ ਨੇ, ਵਾਤ, ਪਿੱਤ ਔਰ ਕਫ। ਪਿੱਤ ਮਤਲਬ ਗਰਮੀ, ਵਾਤ ਮਤਲਬ ਵਾਯੂ, ਕਫ ਮਤਲਬ ਜਲ ਐਂਡ ਪ੍ਰਿਥਵੀ। ਹੁਣ ਚੰਦਨ ਹੈ, ਚੰਦਨ ਗਰਮ ਹੈ? ਤੁਸੀਂ ਦੱਸੋ ਮੈਨੂੰ, ਜਿਹੜਾ ਚੰਦਨ ਹੈ ਉਹ ਗਰਮ ਹੁੰਦਾ ਕਿ ਠੰਡਾ ਹੁੰਦਾ? ਠੰਡਾ ਹੁੰਦਾ ਨਾ।
ਤੇ ਬ੍ਰਹਮੀ ਹੈ ਉਹ ਗਰਮ ਹੈ ਕਿ ਠੰਡੀ ਹੈ? ਠੰਡੀ ਹੈ। ਆਮਲਾ ਹੈ ਗਰਮ ਹੈ ਕਿ ਠੰਡਾ? ਠੰਡਾ ਹੈ। ਤੇ ਜੜੀ ਬੂਟੀਆਂ ਗਰਮ ਵੀ ਦਿੱਤੀਆਂ ਰੱਬ ਨੇ, ਠੰਡੀਆਂ ਵੀ ਦਿੱਤੀਆਂ। ਇਹ ਤਾਂ ਵੈਦ ਨੇ ਸੋਚਣਾ ਵੀ ਮੈਂ ਇਹਨੂੰ ਬਿਮਾਰੀ ਗਰਮੀ ਦੀ ਹੈ ਕਿ ਠੰਡ ਦੀ ਹੈ। ਜੇ ਕਿਸੇ ਨੂੰ ਠੰਡ ਲੱਗੀ ਹੋਏ ਤਾਂ ਉਹਨੂੰ ਤਾਂ ਗਰਮ ਦਵਾਈਆਂ ਦੇਣੀਆਂ, ਜੇ ਕਿਸੇ ਦੇ ਵਾਈ ਹੋਈ ਹੈ ਉਹਨੂੰ ਗਰਮ ਦਵਾਈਆਂ ਦੇਣੀਆਂ, ਕਿਸੇ ਜਕੜਿਆ ਹੋਇਆ ਕੋਈ ਗਠੀਆ ਹੋਇਆ ਉਹਨੂੰ ਗਰਮ ਦਵਾਈਆਂ ਦੇਣੀਆਂ। ਜੇ ਕਿਸੇ ਨੂੰ ਸਾੜਾ ਪਿਆ ਗਰਮੀ ਆਈ ਆ ਉਹਨੂੰ ਅਸੀਂ, ਜਿਹਨੂੰ ਯੂਰੀਨਰੀ ਟਰੈਕਟ ਇਨਫੈਕਸ਼ਨ ਉਹਨੂੰ ਚੰਦਨ ਦੇਵਾਂਗੇ, ਜਿਹਨੂੰ ਐਸਿਡਿਟੀ ਹੈ ਉਹਨੂੰ ਅਸੀਂ ਹੋਰ ਠੰਡੀਆਂ ਚੀਜ਼ਾਂ ਦੇਵਾਂਗੇ, ਮੋਤੀ ਪਿਸ਼ਟੀ ਦੇਵਾਂਗੇ। ਮੋਤੀ ਠੰਡਾ ਹੁੰਦਾ ਕਿ ਗਰਮ? ਮੋਤੀ ਠੰਡਾ ਹੁੰਦਾ ਨਾ, ਤੇ ਮੋਤੀ ਪਿਸ਼ਟੀ ਹੁੰਦੀ ਹੈ। ਗੁਲਾਬ ਕੀ ਹੈ? ਗੁਲਾਬ ਠੰਡਾ ਹੈ। ਤੇ ਅਸੀਂ ਗੁਲਾਬ, ਕਮਲ, ਚੰਦਨ, ਬ੍ਰਹਮੀ, ਆਮਲਾ, ਅਰਜੁਨ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਬੀਪੀ ਵਧਿਆ, ਉਹਨੂੰ ਅਸੀਂ ਗਰਮ ਥੋੜ੍ਹਾ ਦੇਵਾਂਗੇ, ਉਹਨੂੰ ਸ਼ਿਲਾਜੀਤ ਥੋੜ੍ਹਾ ਦੇ ਦਾਂਗੇ। ਤੁਹਾਡੀ ਇੱਕ ਖਾਸ ਗੱਲ ਮੈਂ ਦੇਖੀ ਅੰਦਰ ਜਾ ਕੇ, ਠੰਡੀ ਪੂੜੀ ਵੀ ਜਿਹੜੀ ਕਹੀ ਬਣਾਈ ਜਾਂਦੀ ਆ। ਮੈਂ ਇੱਕ ਪਹਿਲਾਂ ਕੰਬੀਨੇਸ਼ਨ ਵੈਦ ਲਿਖਦੇ ਹੁੰਦੇ ਨੇ ਆਮ ਤੌਰ 'ਤੇ, ਪਰਵਾਲ ਪਿਸ਼ਟੀ, ਜ਼ਹਿਰਮਰਾ ਪਿਸ਼ਟੀ, ਕਾਮਦੂਦਾ, ਮੁਕਤਾ, ਮੋਤੀ ਪਿਸ਼ਟੀ, ਜਿਹੜੀਆਂ ਸਮੁੰਦਰ 'ਚੋਂ ਠੰਡੀਆਂ ਠੰਡੀਆਂ ਚੀਜ਼ਾਂ ਮਿਲਦੀਆਂ ਨੇ। ਉਹ ਪੁਰਾਣੇ ਵੈਦ ਜਿਹੜੇ ਨੇ ਪੂੜੀਆਂ ਬਣਾ ਕੇ ਦਿੰਦੇ ਸੀਗੇ, ਅਸੀਂ ਵੀ ਦਿੰਦੇ ਹਾਂ ਕਿਉਂਕਿ ਅਸੀਂ ਵੀ ਉਹਨਾਂ ਤੋਂ ਹੀ ਸਿੱਖਿਆ। ਅਸੀਂ ਲਿਸਟ ਬਣਾ ਕੇ ਲਿਖਦੇ ਸੀ ਇੰਨੇ ਗ੍ਰਾਮ ਇਹ, ਇੰਨੇ ਗ੍ਰਾਮ ਇਹ, ਇੰਨੇ ਗ੍ਰਾਮ ਇਹ, ਹੈ ਨਾ। ਤਾਂ ਉਹ ਪੂੜੀ ਬਣ ਜਾਂਦੀ ਸੀਗੀ। ਹੁਣ ਮੈਂ ਕੀ ਕੀਤਾ, ਟਾਈਮ ਨੂੰ ਬਚਾਉਣ ਵਾਸਤੇ ਉਹ ਪੂੜੀ ਬਣਾ ਕੇ ਰੱਖ ਲਈ ਹੈ, ਲਿਖ ਕੇ ਨੁਸਖਾ ਦੇਤਾ ਫਾਰਮੇਸੀ 'ਚ ਆਪਣੀ, ਜੋ ਪੂੜੀ ਬਣਾਤੀ ਹੈ ਉਹ ਬਣਾ ਬਣਾਇਆ ਪੂੜੀ ਹੈਗੀ ਹੈ। ਔਰ ਇੱਕ ਫੋਰਨਰਸ ਵਾਸਤੇ ਉਹ ਕੈਪਸੂਲ ਬਣਾਤਾ, ਪਿੱਤਾ ਬੈਲੈਂਸ, ਪਿੱਤ ਨੂੰ ਬੈਲੈਂਸ ਕਰਨ ਵਾਸਤੇ। ਉਹ ਪੂੜੀ ਕਹਿ ਲਓ ਜਾਂ ਕੈਪਸੂਲ ਕਹਿ ਲਓ, ਪੰਜਾਬੀ 'ਚ ਪੂੜੀ ਕਹਿ ਲਓ, ਇੰਗਲਿਸ਼ ਕੈਪਸੂਲ ਕਹਿ ਲਓ, ਇੱਕੋ ਹੀ ਗੱਲ ਹੈ। ਤਾਂ ਪਿੱਤਾ ਬੈਲੈਂਸ ਕੈਪਸੂਲ ਨੇ ਜਿਹੜੇ ਕਿ ਠੰਡਕ ਪਾਉਂਦੇ ਨੇ, ਜਿਹੜੇ ਐਸਿਡਿਟੀ ਹੈ, ਕੋਈ ਪਿੱਤ ਨਿਕਲੀ ਹੈ, ਕਿਸੇ ਦੇ ਗਰਮੀ ਪਈ ਹੈ, ਉਹਦੇ ਵਾਸਤੇ ਫਿਰ ਉਹ ਪਿੱਤ ਨੂੰ ਸ਼ਾਂਤ ਕਰਨ ਵਾਸਤੇ, ਅਗਨੀ ਨੂੰ ਜਿਹੜਾ ਕੰਟਰੋਲ ਕਰਨ ਵਾਸਤੇ। ਬਿਲਕੁਲ, ਚਰਚੇ ਤਾਂ ਅਸੀਂ ਵੀ ਸੁਣ ਲਏ ਆ ਕਿਉਂਕਿ ਅਮਰੀਕਾ, ਕੈਨੇਡਾ ਦੇ ਵੀ ਲੋਕ ਇੱਥੇ ਪਹੁੰਚ ਰਹੇ ਨੇ ਦਵਾਈ ਲੈਣ ਵਾਸਤੇ। ਹਾਂਜੀ ਹਾਂਜੀ, ਉਹਨਾਂ ਨੂੰ ਅੱਜ ਕੱਲ੍ਹ ਫੈਸਿਲਿਟੀ ਪ੍ਰੋਵਾਈਡ ਕਰਤੀ ਹੈ ਅਮਰੀਕਾ, ਕੈਨੇਡਾ ਜਾਂ ਯੂਰਪ ਵਾਲਿਆਂ ਨੂੰ, ਕਿ ਅਸੀਂ ਸਿੱਧਾ ਆਨਲਾਈਨ ਹੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਜਾਂ ਆਪਣੇ ਡਾਕਟਰ ਉੱਥੇ ਭੇਜ ਦਿੰਦੇ ਹਾਂ ਉੱਥੇ ਦੇ ਸੈਂਟਰਸ 'ਚ। ਜੀ। ਤੇ ਜਿਹੜੇ ਕਈ ਵਾਰੀ ਫਿਰ ਵੀ ਐਸਾ ਹੁੰਦਾ ਪੇਸ਼ੈਂਟ ਕਹਿੰਦਾ ਨਹੀਂ ਅਸੀਂ ਆਉਣਾ ਹੀ ਹੈ ਸੈਂਟਰ 'ਚ, ਤੇ ਫਿਰ ਉਹ ਆ ਜਾਂਦੇ ਨੇ ਫਲਾਈਟ ਫੜ ਕੇ। ਅੱਧੇ ਤਾਂ ਮੈਂ ਕਿਹਾ ਤੁਹਾਨੂੰ ਮਿਲਣ ਵਾਸਤੇ ਆਉਂਦੇ ਨੇ ਇੱਥੇ ਖਾਸ ਤੌਰ 'ਤੇ। ਮਿਲਣ ਵਾਸਤੇ ਵੀ ਬਹੁਤ ਲੋਕ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਤੇ ਅੱਛੀ ਗੱਲ ਹੈ। ਆਯੁਰਵੇਦ 'ਤੇ ਫੇਥ ਉਹਨਾਂ ਦਾ ਵੱਧ ਰਿਹਾ। ਜਦੋਂ ਪੇਸ਼ੈਂਟ ਠੀਕ ਹੋ ਕੇ ਜਾਂਦੇ ਕਿੰਨੀ ਖੁਸ਼ੀ ਮਿਲਦੀ ਹੁੰਦੀ ਤੁਹਾਡੇ ਦਿਲ ਨੂੰ? ਫਿਰ ਮੈਨੂੰ ਕਈ ਮਿਨਿਸਟਰਸ, ਕਈ ਫਿਲਮ ਸਟਾਰਸ, ਕਈ ਸੰਸਥਾਵਾਂ ਨੇ ਅਵਾਰਡ ਦਿੱਤੇ ਨੇ, ਪਰ ਮੇਰੇ ਲਈ ਸਭ ਤੋਂ ਵਧੀਆ ਅਵਾਰਡ ਉਹ ਹੈ ਜਦੋਂ ਮੇਰਾ ਪੇਸ਼ੈਂਟ ਮੈਨੂੰ ਕਹਿੰਦਾ ਨਾ ਇਹ ਮੈਂ ਠੀਕ ਹੋ ਗਿਆ, ਦੈਟ ਇਜ਼ ਦਾ ਬੈਸਟ ਅਵਾਰਡ ਫॉर ਮੀ। ਤੇ ਮੈਨੂੰ ਬੜਾ ਅੱਛਾ ਲੱਗਦਾ, ਮੈਨੂੰ ਲੱਗਦਾ ਮੇਰੀ ਮਿਹਨਤ ਸਫਲ ਹੋ ਰਹੀ ਹੈ। ਉਸੇ ਕਰਕੇ ਮੈਂ ਸਾਰਾ ਦਿਨ ਇੱਥੇ ਬੈਠਦਾ, ਨਹੀਂ ਤਾਂ ਮੈਨੂੰ ਬੈਠਣ ਦੀ ਲੋੜ ਹੀ ਨਹੀਂ। ਉਡੀਕ ਕਰਦੇ ਰਹਿੰਦੇ ਨੇ ਪੇਸ਼ੈਂਟ ਕਿ ਭਾਈ ਡਾਕਟਰ ਸਾਹਿਬ ਆਉਣਗੇ ਤੇ ਮਿਲ ਕੇ ਜਾਵਾਂਗੇ ਆਪਾਂ। ਨਹੀਂ, ਮੈਂ ਵੀ ਉਡੀਕ ਕਰਦਾ ਕਿ ਪੇਸ਼ੈਂਟ ਮੇਰੇ ਆਉਣ ਤੇ ਮੈਂ ਉਹਨਾਂ ਨੂੰ ਠੀਕ ਕਰਾਂ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਪੇਸ਼ੈਂਟ ਕਹਿੰਦਾ ਨਾ ਮੈਨੂੰ ਇੰਨੀ ਇਨਕਿਉਰ। ਅੱਜ ਵੀ ਇੱਕ ਪੇਸ਼ੈਂਟ ਸੀਗਾ, ਉਹਨੂੰ ਕੈਂਸਰ ਸੀਗਾ, ਕੈਂਸਰ ਦੀ ਪ੍ਰੋਬਲਮ ਠੀਕ ਹੋਈ, ਤੇ ਉਹਨੂੰ ਦੱਸਿਆ ਸੀ ਤੇਰੀ ਜਿਹੜੀ ਇੰਟੈਸਟਾਈਨ ਆ, ਉਹ ਰੈਕਟਮ ਹੈ, ਉਹ ਅਸੀਂ ਕੱਢ ਦੇਣੀ, ਨਾਲੀ ਲਾ ਦੇਣੀ ਆ, ਹੈ ਨਾ। ਦੂਜਾ ਯੂਰੀਨਰੀ ਬਲੈਡਰ ਵੀ ਕੱਢ ਦੇਣਾ, ਉੱਥੇ ਵੀ ਨਾਲੀ ਲਾ ਦੇਣੀ, ਸਹੀ ਗੱਲ ਹੈ ਨਾ। ਉਹ ਨਾਲੀਆਂ, ਉਹ ਪੇਸ਼ੈਂਟ ਮੇਰੇ ਕੋਲ ਆ ਗਿਆ ਉਸੇ ਦਿਨ ਜਿੱਦਣ ਉਹਨੂੰ ਇਹ ਦੱਸਿਆ। ਉਹਨੂੰ ਮੈਂ 3 ਮਹੀਨੇ ਦਵਾਈ ਦਿੱਤੀ, 3 ਮਹੀਨੇ 'ਚ ਉਹਦਾ ਕਲੀਅਰ ਹੋ ਗਿਆ। ਔਰ ਅੱਜ 3 ਸਾਲ ਹੋ ਚੁੱਕੇ ਨੇ, ਕੋਈ ਦਵਾਈ ਨਹੀਂ ਖਾ ਰਿਹਾ, ਕੁਛ ਨਹੀਂ ਕਰ ਰਿਹਾ, ਸਿਰਫ ਮਤਲਬ ਆਪਣੇ ਲਾਈਫ ਇੰਜੋਏ ਕਰ ਰਿਹਾ। ਸਰਦਾਰ ਜੀ ਆਏ ਵੀ ਨੇ। ਸਰਦਾਰ ਜੀ ਅੱਜ ਆਏ ਸੀ ਨਾ, ਚਰਨਜੀਤ ਦਾ ਨਾਂ। ਹੋਰ ਕਈ ਪੇਸ਼ੈਂਟ ਨੇ ਜਿਨ੍ਹਾਂ ਨੂੰ ਐਸੀਆਂ ਸੀਰੀਅਸ ਪ੍ਰੋਬਲਮ ਸੀਗੀਆਂ, ਜਿਨ੍ਹਾਂ ਨੂੰ ਕੈਂਸਰ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਲੋੜ ਨਹੀਂ ਪਈ ਕਿਸੇ ਸਰਜਰੀ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਦੀ। ਬਿਲਕੁਲ ਸਰ, ਜਾਂਦੇ ਜਾਂਦੇ ਇੱਕ ਮੈਸੇਜ ਜ਼ਰੂਰ ਦਿਓ ਆਡੀਅנס ਨੂੰ, ਆਪਣਿਆਂ ਨੂੰ। ਮੈਸੇਜ ਇਹੀ ਹੈ ਕਿ ਆਯੁਰਵੇਦ ਸਾਡੇ ਕੰਟਰੀ ਦੀ ਬਹੁਤ ਹੀ ਸਟਰੋਂਗ ਔਰ ਬਹੁਤ ਵਧੀਆ, ਬਹੁਤ ਪੁਰਾਣੀ ਸਾਡਾ ਸੰਸਕਾਰ ਨੇ, ਸਾਡੀ ਸੱਭਿਆਚਾਰ ਹੈ, ਸਾਡਾ ਟ੍ਰੈਡੀਸ਼ਨ ਹੈ, ਕਲਚਰ ਹੈ। ਇਹਨੂੰ ਤੁਸੀਂ ਅਪਣਾਓ ਆਪਣੀ ਦਿਨਚਰਿਆ 'ਚ, ਬਿਮਾਰੀ ਤੁਹਾਡੇ ਨੇੜੇ ਵੀ ਨਹੀਂ ਲੱਗੇਗੀ। 100 ਸਾਲ ਤੱਕ ਡਿਜ਼ੀਜ਼ ਫ੍ਰੀ ਅਗਰ ਤੁਸੀਂ ਰਹਿਣਾ ਹੈ, ਹੈਲਦੀ, ਆਯੁਰਵੇਦ ਦੇ ਸਿੰਪਲ ਪ੍ਰਿੰਸੀਪਲਸ ਨੂੰ ਫੋਲੋ ਕਰ ਲਓ, ਕਦੀ ਬਿਮਾਰ ਨਹੀਂ ਪਓਗੇ। ਪਹਿਲਾਂ ਤਾਂ ਨਾਮ ਦੱਸ ਦਿਓ ਆਪਣਾ ਤੇ ਕਿੱਥੋਂ ਆਏ ਹੋ, ਦੱਸ ਦਿਓ। ਮੇਰਾ ਨਾਮ ਰਾਕੇਸ਼ ਖੁਰਾਨਾ, ਮੈਂ ਕ੍ਰਿਸ਼ਨ ਨਗਰ ਦਿੱਲੀ ਤੋਂ ਆਇਆ ਜੀ। ਬਿਲਕੁਲ, ਪਲੈਨਟ ਆਯੁਰਵੈਦਿਕ ਦੇ ਬਾਰੇ ਦੱਸੋ ਵੀ ਕਦੋਂ ਤੋਂ ਜੁੜੇ ਹੋ ਤੁਸੀਂ ਇਹਨਾਂ ਦੇ ਨਾਲ? ਤੇ ਪਲੈਨਟ ਆਯੁਰਵੇਦਾ ਤੋਂ ਮੈਂ 2.5 ਸਾਲ ਤੋਂ ਜੁੜਿਆ ਹੋਇਆ ਹੈਗਾ। ਮੇਰੇ ਭਾਈ ਸਾਹਿਬ ਵੀ ਨਾਲ ਆਏ ਨੇ, ਉਹਨਾਂ ਦਾ ਬੇਟਾ ਹੈਗਾ, ਉਹਨੂੰ 2.5 ਸਾਲ ਤੋਂ ਤਕਲੀਫ ਪਹਿਲੇ ਬਹੁਤ ਜ਼ਿਆਦਾ ਸੀ, ILBS ਹਸਪੀਟਲ 'ਚ ਐਡਮਿਟ ਸੀ ਉਹ। ਉਹਨਾਂ ਨੇ, ਡਾਕਟਰਾਂ ਨੇ ਬਿਲਕੁਲ ਉੱਥੇ ਪੇਸ਼ੈਂਟ ਦਾ ਤੇ ਸੱਤਿਆਨਾਸ਼ ਕਰਤਾ ਜੀ। ਅਸੀਂ ਫਿਰ YouTube ਤੇ ਡਾਕਟਰ ਸਾਹਿਬ ਦਾ ਦੇਖਿਆ ਇੰਟਰਵਿਊ, ਤੇ ਇੱਕ ਵਾਰੀ ਉਹਨਾਂ ਨੂੰ ਮੈਂ ਕਿਹਾ ਚਲੋ, ਭਾਈ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਇੱਕ ਵਾਰੀ ਚੰਡੀਗੜ੍ਹ ਮੁਹਾਲੀ ਚੱਲਦੇ ਹਾਂ, ਡਾਕਟਰ ਸਾਹਿਬ ਨੂੰ ਮਿਲਣੇ ਆ। ਡਾਕਟਰ ਸਾਹਿਬ ਨੂੰ ਅਸੀਂ ਆਪਣਾ ਭਗਵਾਨ ਤੋਂ ਘੱਟ ਨਹੀਂ ਮੰਨਦੇ ਬਿਲਕੁਲ,
ਕਿਉਂਕਿ ਉਹਨਾਂ ਨੇ ਸਾਡੇ ਪੇਸ਼ੈਂਟ ਨੂੰ ਬਿਲਕੁਲ ਇੱਕਦਮ ਖੜਾ ਕਰਤਾ, ਜਿਹਦੇ ਤੇ ਅਸੀਂ ਉਮੀਦ ਵੀ ਛੱਡ ਬੈਠੇ ਸੀ। ਔਰ ILBS ਹਸਪੀਟਲ ਤੇ ਅਸੀਂ ਸਿਰਫ ਪੈਸੇ ਹੀ ਖਰਚੇ ਨੇ ਜਾ ਕੇ ਉੱਥੇ, ਔਰ ਨਾ ਤੇ ਸਾਡਾ ਬੱਚਾ ਠੀਕ ਹੋਇਆ। ਫਿਰ ਜਦੋਂ ਅਸੀਂ ਇੱਥੇ ਆਏ ਤੇ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਇਹ ਮੇਰੀ ਦਵਾਈਆਂ ਸਟਾਰਟ ਕਰੋ, 2-3 ਮਹੀਨੇ ਦੇ ਅੰਦਰ ਫਰਕ ਪੈ ਜਾਏਗਾ। ਤੇ ਅਸੀਂ ਇੱਥੇ ਡਾਕਟਰ ਸਾਹਿਬ ਕੋਲ ਆਉਣਾ ਸ਼ੁਰੂ ਕੀਤਾ। 2.5 ਸਾਲ ਤੋਂ ਕੰਟੀਨਿਊਸ ਆ ਰਿਹਾ, ਹਰ ਮਹੀਨੇ ਆਉਂਦੇ ਆ, ਦਵਾਈ ਲੈ ਕੇ ਜਾਂਦੇ ਆ। ਡਾਕਟਰ ਸਾਹਿਬ ਨੇ ਬੱਚੇ ਨੂੰ ਸਾਡੇ ਬਿਲਕੁਲ ਖੜਾ ਕਰਤਾ ਹੈਗਾ। ਪੇਸ਼ੈਂਟ ਸਾਡਾ ਅੱਜ ਬਿਲਕੁਲ ਠੀਕ ਠਾਕ ਹੈਗਾ। ਬਲਕਿ ਮੈਂ ਸਭ ਨੂੰ ਇੱਕ ਐਡਵਾਈਸ ਕਰਨਾ ਚਾਹੁੰਦਾ, ਅਗਰ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ ਉਹ ਆਯੁਰਵੈਦਿਕ ਤੇ ਆਏ ਔਰ ਪਲੈਨਟ ਆਯੁਰਵੇਦਾ ਤੇ ਹੀ ਆਏ, ਕਿਉਂਕਿ ਡਾਕਟਰ ਸਾਹਿਬ ਦੇ ਹੱਥ 'ਚ ਮੇਰੇ ਖਿਆਲ ਨਾਲ ਕੋਈ ਬਹੁਤ ਤਗੜਾ ਸ਼ਫਾ ਹੈਗਾ। ਕਿਉਂਕਿ ਜਦੋਂ ਵੀ ਮੈਂ ਆਇਆ ਇੱਥੇ ਦੇਖਿਆ ਜਿਹੜੇ ਵੀ ਪੇਸ਼ੈਂਟ ਇੱਥੇ ਆਏ ਨੇ ਸਾਰੇ ਹੀ ਠੀਕ ਹੋ ਕੇ ਗਏ ਨੇ। ਔਰ ਭਗਵਾਨ ਨਾ ਹੀ ਕਰੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ। ਔਰ ਮੇਰੀ ਇੱਕ ਐਡਵਾਈਸ ਫਿਰ ਇਹੀ ਹੈਗੀ ਹੈ ਕਿ ਪਲੈਨਟ ਆਯੁਰਵੇਦਾ ਤੇ ਆਓ। ਜਿਹੜੀ ਵੀ ਕਿਸੇ ਨੂੰ ਦੁੱਖ ਤਕਲੀਫ ਹੈਗੀ ਹੈ ਇੱਥੋਂ ਮੈਡੀਸਨ ਲੈ ਕੇ ਜਾਣ, ਔਰ ਜਿਹੜਾ ਵੀ ਬੰਦਾ ਸਾਰੇ ਠੀਕ ਹੋ ਕੇ ਜਾਣਗੇ ਇੱਥੋਂ। ਵਿਸ਼ਵਾਸ ਦੀ ਗੱਲ ਕਰਾਂ, ਸਿਰਫ ਵਿਸ਼ਵਾਸ, ਮੈਂ ਤਾਂ ਕਹਿ ਰਿਹਾ ਡਾਕਟਰ ਸਾਹਿਬ ਤੇ ਇੰਨਾ ਵਿਸ਼ਵਾਸ ਹੈਗਾ, ਮੈਂ ਉਹਨਾਂ ਨੂੰ ਭਗਵਾਨ ਤੋਂ ਘੱਟ ਨਹੀਂ ਮੰਨਦਾ। ਕਿਉਂਕਿ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਖੜਾ ਕਰਤਾ ਬਿਲਕੁਲ, ਅੱਜ ਬੱਚਾ ਮੇਰਾ ਬਿਲਕੁਲ ਠੀਕ ਠਾਕ ਹੈਗਾ। ਪਰ ਡਾਕਟਰ ਸਾਹਿਬ ਨੇ ਕਿਹਾ ਹਲੇ ਥੋੜ੍ਹਾ ਟਾਈਮ ਦਵਾਈ ਹਲੇ ਹੋਰ ਚੱਲੇਗੀ, ਲੀਵਰ ਸਿਰੋਸਿਸ ਦਾ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਤੇ ਬਿਲਕੁਲ ਠੀਕ ਹੈਗਾ ਬੱਚਾ ਇਸ ਟਾਈਮ। ਕੋਈ ਸਾਨੂੰ ਦਿੱਕਤ ਨਹੀਂ ਹੈ। ਡਾਕਟਰ ਸਾਹਿਬ ਦਾ ਨੇਚਰ ਵੀ ਇੰਨਾ ਅੱਛਾ ਹੈਗਾ, ਉਹ ਸਾਡੇ ਨਾਲ ਇੰਨਾ ਪਿਆਰ ਨਾਲ ਘਰੇਲੂ ਸਾਡੇ ਸੰਬੰਧ ਬਣੇ ਹੋਏ ਨੇ। ਔਰ ਜਿਹੜੇ ਮੈਂ ਤਾਂ ਕਹਿੰਦਾ ਇੱਥੇ ਦੇ ਲੋਕਲ ਬੰਦੇ ਵੀ ਹੈਗੇ ਨੇ ਮੁਹਾਲੀ ਦੇ, ਉਹ ਵੀ ਬਲਕਿ ਨਾ ਐਲੋਪੈਥਿਕ ਤੇ ਜਾ ਕੇ ਆਯੁਰਵੈदिक ਤੇ ਆਉਣ ਤੇ ਬਹੁਤ ਵਧੀਆ ਰਹੇਗਾ। यही मेरा सलाह है। मुझे बहुत फ़र्क लग रही है जब से मैं यहाँ पे आई हूँ। तो 5-6 मंथ से मेरा यहाँ का ट्रीटमेंट चल रहा है, तो रिकवरी बहुत है। अगर मैं 10 में से बोलूँ तो 6-7% फ़र्क है मुझे, तो मैं बेटर फील कर रही हूँ पहले से। ਮੇਰਾ ਨਾਮ ਚਰਨਜੀਤ ਸਿੰਘ ਜੀ, ਪਿੰਡ ਰੇਤਗੜ੍ਹ ਭਵਾਨੀਗੜ੍ਹ ਦੇ ਨੇੜੇ, ਜ਼ਿਲ੍ਹਾ ਸੰਗਰੂਰ ਤੋਂ ਆਇਆ ਜੀ ਮੈਂ। ਸੰਗਰੂਰ ਤੋਂ ਪਹੁੰਚੇ ਹੋ, ਚੰਡੇ ਮੋਹਾਲੀ ਪਹੁੰਚੇ ਹੋ? ਹਾਂ, ਮੋਹਾਲੀ ਪਹੁੰਚੇ। ਪਲੈਨਟ ਆਯੁਰਵੈਦਿਕ ਦੇ ਪਲੈਨਟ ਆਯੁਰਵੇਦਾ ਕੀ ਬਿਮਾਰੀ ਸੀ ਪਹਿਲਾਂ ਮੈਨੂੰ ਦੱਸੋ ਤੁਸੀਂ। ਮੈਨੂੰ ਅੱਜ ਤੋਂ 3 ਸਾਲ ਪਹਿਲਾਂ ਜੀ ਕੈਂਸਰ ਦੀ ਬਿਮਾਰੀ ਸੀ। ਮੇਰੇ ਸਰੀਰ ਦੀ ਲੈਟਰਿੰਗ ਵਾਲੀ ਜਗ੍ਹਾ ਤੇ ਗੁੱਦੇ ਤੇ ਕੈਂਸਰ ਦੀ ਰਸੌਲੀ ਦੀ ਜੀ। ਮੈਨੂੰ ਹੋਮੀਓਪੈਥੀ 'ਚ ਆਪਰੇਸ਼ਨ ਵਾਸਤੇ ਡਾਕਟਰਾਂ ਨੇ ਕਿਹਾ ਸੀ ਵੀ ਆਪਰੇਸ਼ਨ ਕਰਾਉਣਾ ਪਊਗਾ, ਪਿਸ਼ਾਬ ਵਾਲੀ ਥੈਲੀ ਵੀ ਲੱਗੂ ਤੇ ਲੈਟਰਿੰਗ ਵਾਲੀ ਥੈਲੀ ਪਰਮਾਨੈਂਟ ਰੱਖਣੀ ਪਊ। ਮੈਂ ਉਹਨਾਂ ਨੂੰ ਜਵਾਬ ਦੇ ਕੇ ਉਰੇ ਆਇਆ। 2021 ਦੇ ਵਿੱਚ ਮੈਂ ਦਵਾਈ ਖਾਧੀ, 3 ਮਹੀਨੇ ਦਵਾਈ ਖਾ ਕੇ ਮੈਂ ਬਿਲਕੁਲ ਨੋਰਮਲ ਹੋ ਗਿਆ ਜੀ। ਹੁਣ ਮੈਂ ਕਈ ਪੇਸ਼ੈਂਟਾਂ ਨੂੰ ਵੀ ਲੈ ਕੇ ਆਇਆ, ਉਹ ਵੀ ਬਿਲਕੁਲ ਠੀਕ ਹੁੰਦੇ ਨੇ ਜੀ। ਕਿਵੇਂ ਸਾਥ ਕਿਵੇਂ ਦਿੰਦੇ ਨੇ, ਕਿ ਜੇਕਰ ਗੱਲ ਕੀਤੀ ਜਾਵੇ, ਸਾਥ ਦੀ ਗੱਲ ਕੀਤੀ ਜਾਵੇ ਇਹਨਾਂ ਦੀ? ਬਹੁਤ ਵਧੀਆ ਸਾਥ ਦਿੰਦੇ ਨੇ ਜੀ। ਡਾਕਟਰ ਸਾਹਿਬ ਦਾ ਸੁਭਾਅ ਬਹੁਤ ਵਧੀਆ ਜੀ, ਦਵਾਈ ਬਹੁਤ ਵਧੀਆ ਦਿੰਦੇ ਨੇ ਜੀ। ਮੈਂ ਪੌਣੇ 3 ਮਹੀਨੇ ਬਾਅਦ ਦਵਾਈ ਦੀ ਰਿਪੋਰਟ ਕਰਾਈ ਤੇ ਆਪਣੀ ਬਿਮਾਰੀ ਦੀ, ਬਿਲਕੁਲ ਨੋਰਮਲ ਹੋ ਗਈ ਜੀ। ਗਾਈਡੈਂਸ ਬਹੁਤ ਵਧੀਆ ਕਰਦੇ ਨੇ, ਸਾਰਾ ਕੁਝ ਪੁੱਛਦੇ ਨੇ ਵੀ ਤੁਸੀਂ ਕੀ ਖਾਂਦੇ ਹੋ, ਕੀ ਤੁਹਾਨੂੰ ਬਿਮਾਰੀ ਆ, ਉਸ ਹਿਸਾਬ ਨਾਲ ਫਿਰ ਇਹ ਦਵਾਈ ਦਿੰਦੇ ਨੇ ਜੀ ਆਪਦੀ। ਫਿਰ ਪੂਰਾ ਸੰਤੁਸ਼ਟ ਹੋ ਤੁਸੀਂ ਹੁਣ ਫਿਰ? ਹਾਂ, ਅਸੀਂ ਪੂਰਾ ਸੰਤੁਸ਼ਟ ਹਾਂ ਜੀ। ਮੈਂ ਤਾਂ ਬਹੁਤ ਰਿਸ਼ਤੇਦਾਰਾਂ ਨੂੰ, ਬਹੁਤ ਪਿੰਡ ਦੇ ਲੋਕਾਂ ਨੂੰ ਦਵਾਈ ਦਵਾ ਕੇ ਲੈ ਕੇ ਆਇਆ। ਕਿੰਨੇ ਕਿ ਜਣੇ ਆ ਗਏ ਹੁਣ ਤੱਕ ਫਿਰ ਲੈ ਕੇ ਤੁਸੀਂ? ਮੈਂ ਤਾਂ 15-20 ਤੋਂ 20 ਦਿਨ ਵਿੱਚ ਬੰਦੇ ਲੈ ਕੇ ਆ ਗਿਆ ਹੁਣ ਜੀ ਉਰੇ। ਅੱਜ ਮੈਂ, ਹਾਂਜੀ, ਅੱਜ ਮੈਂ ਆਪਦੀ ਮਿਸੇਜ ਨੂੰ ਲੈ ਕੇ ਆਇਆ, ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਆ, ਉਹਨਾਂ ਨੂੰ ਵੀ ਦਿਖਾਉਣਾ ਹੈ ਜੀ। ਮੈਮ ਕਿੱਥੋਂ ਆਏ ਤੁਸੀਂ ਤੇ ਕਿੰਨੇ ਸਮੇਂ ਤੋਂ ਇੱਥੇ ਪਲੈਨਟ ਆਯੁਰਵੈਦਿਕ ਤੇ ਪਹੁੰਚ ਰਹੇ ਹੋ ਤੁਸੀਂ? ਸਰ ਮੈਂ ਲੁਧਿਆਣੇ ਤੋਂ ਆਈ ਹਾਂ ਜੀ। ਤੇ ਮੈਂ ਇੱਥੇ 7th ਮੰਥ ਹੋ ਗਏ, ਮੈਨੂੰ 7 ਮਹੀਨੇ ਹੋ ਗਏ ਲੈਂਦੀ ਨੂੰ ਮੈਡੀਸਨ। ਤੇ ਪਹਿਲਾਂ ਮਤਲਬ 2 ਮਹੀਨਿਆਂ ਵਿੱਚ ਮੈਨੂੰ ਇਹ ਸੀ ਕਿ ਬਲੀਡਿੰਗ ਬੰਦ ਹੋ ਗਈ ਸੀਗੀ, ਪਰ ਲੂਜ ਮੋਸ਼ਨ ਨਹੀਂ ਸੀ ਬੰਦ ਹੁੰਦੇ। ਤੇ ਹੁਣ ਉਹਨਾਂ ਨੇ ਫਿਰ ਦੁਬਾਰਾ ਚੇਂਜ ਕੀਤੀ ਮੈਡੀਸਨ, ਤੇ ਹੁਣ ਇਸ ਮਹੀਨੇ ਤੋਂ ਮੈਨੂੰ ਮਤਲਬ ਥੋੜਾ ਫਰਕ ਹੈ, ਪੋਜ਼ਿਟਿਵ ਰਿਸਪੌਂਸ ਆ ਰਿਹਾ। ਬਿਲਕੁਲ। ਜੇਕਰ ਮੈਂ ਗੱਲ ਕਰਾਂ, ਆਯੁਰਵੈਦਿਕ ਤਾਂ ਬਹੁਤ ਜ਼ਿਆਦਾ ਨੇ, ਲੁਧਿਆਣੇ ਦੇ ਵਿੱਚ ਵੀ ਬਹੁਤ ਨੇ, ਪਰ ਇੱਥੇ ਕਿਵੇਂ ਮਤਲਬ ਸਭ ਬਣਿਆ? ਕਿਉਂਕਿ ਹੋਰ ਵੀ ਆਯੁਰਵੈਦਿਕ ਨੇ ਇੱਥੇ। ਪਹਿਲਾਂ ਦੇਖੋ ਸਰ, ਮੈਂ ਕੀਤੀ ਸੀ ਐਲੋਪੈਥੀ ਸ਼ੁਰੂ ਕੀਤੀ ਜਦੋਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਅਲਸਰੇਟਿਵ ਕੋਲਾਈਟਿਸ ਹੈ, ਤਾਂ ਉਸ ਤੋਂ ਸਾਲ ਮੈਂ ਲਈ ਆ ਉੱਥੋਂ ਮੈਡੀਸਨ। ਪਰ ਮੇਰੇ ਆਪਣੇ ਰਿਲੇਟਿਵ ਜਿਹੜੇ ਆ ਉਹ ਮਤਲਬ ਐਲੋਪੈਥੀ ਵਿੱਚ ਸਰਜਨ ਵੀ ਹੈਗੇ ਆ, ਡਾਕਟਰ ਵੀ ਹੈਗੇ ਆ, ਤਾਂ ਉਹਨਾਂ ਨੇ ਕਿਹਾ ਵੀ ਇਹਦਾ ਕੋਈ ਪਰਮਾਨੈਂਟ ਇਲਾਜ ਨਹੀਂ ਹੈਗਾ ਐਲੋਪੈਥੀ 'ਚ, ਕਿ ਜੇ ਤੁਸੀਂ ਮਤਲਬ ਇਹਦੇ ਬਿਲਕੁਲ ਕਿਉਰ ਕਰਨਾ ਚਾਹੁੰਦੇ ਆ ਤਾਂ ਇਹ ਤੁਹਾਨੂੰ ਆਯੁਰਵੈਦਿਕ ਲੈਣੀ ਪਊਗੀ ਜਾਂ ਹੋਮੋਪੈਥੀ। ਪਰ ਮੈਂ ਪਹਿਲਾਂ ਹੋਮੋਪੈਥੀ ਸਟਾਰਟ ਕੀਤੀ, ਪਰ ਉੱਥੋਂ ਵੀ ਮੈਨੂੰ ਕੁਝ ਨਹੀਂ ਠੀਕ ਲੱਗਿਆ ਹੈਗਾ। ਤੇ ਉਸ ਤੋਂ ਬਾਅਦ ਫਿਰ ਮੈਂ ਮਤਲਬ YouTube ਤੇ ਸਰਚ ਮਾਰਨ ਲੱਗੀ, ਤੇ ਉੱਥੇ ਫਿਰ ਇਹਨਾਂ ਦੀ ਆਪਣੇ ਵਿਕਰਮ ਸਰ ਦੀਆਂ ਬਹੁਤ ਆ ਰਹੀਆਂ ਸੀਗੀਆਂ ਵੀਡੀਓ ਕਿ ਅਲਸਰੇਟਿਵ ਕੋਲਾਈਟਿਸ ਦਾ ਇੱਥੇ ਪੱਕਾ ਇਲਾਜ ਹੈ। ਤੇ ਫਿਰ ਮੈਂ ਉਹ ਵੀਡੀਓ ਦੇਖੀਆਂ ਬਹੁਤ ਚਿਰ। ਪਰ ਲੋਕ ਤਾਂ ਡਾਕਟਰ ਤੇ ਵਿਸ਼ਵਾਸ ਕਰਦੇ ਆ, ਆਯੁਰਵੈਦਿਕ ਤੇ ਤਾਂ ਵਿਸ਼ਵਾਸ ਹੀ ਨਹੀਂ ਕਰਦੇ ਅੱਜ ਕੱਲ੍ਹ। ਨਹੀਂ ਕਰਦੇ, ਪਰ ਉਹ ਵੀਡੀਓ ਨਾਲ ਬਹੁਤ ਫਰਕ ਪਿਆ, ਕਿਉਂਕਿ ਉੱਥੇ ਜਿਹੜੇ ਪੇਸ਼ੈਂਟ ਠੀਕ ਹੋਏ ਸੀ ਨਾ, ਉਹਨਾਂ ਦੇ ਰਿਵਿਊ ਬਹੁਤ ਅੱਛੇ ਸੀਗੇ। ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ, ਮੈਨੂੰ ਵੀ ਟਰਾਈ ਕਰਨਾ ਚਾਹੀਦਾ ਹੈ, ਤੇ ਫਿਰ ਮੈਂ ਇੱਥੇ ਆਈ।
ਤੇ ਇੱਥੇ ਫਿਰ ਵੈਸੇ ਆਪਣੀ ਆ ਬੇਟੀ ਸੀਗੀ, ਮੈਂ ਇਹਨਾਂ ਨਾਲ ਵੀ ਡਿਸਕਸ ਕੀਤਾ, ਕਹਿੰਦੀ ਨਹੀਂ ਮਾਸੀ ਤੁਸੀਂ ਆ ਜਾਓ ਵੀ ਬਹੁਤ ਠੀਕ ਹੁੰਦੇ ਆ ਪੇਸ਼ੈਂਟ। ਟ੍ਰੀਟ ਕਿੱਦਾਂ ਕਰਦੇ ਨੇ, ਸੁਭਾਅ ਕਿੱਦਾਂ ਇਹਨਾਂ ਦਾ ਇਹ ਵੀ ਦੱਸੋ ਨਾਲ। ਡਾਕਟਰ ਵਿਕਰਮ ਸਾਰੇ ਸਟਾਫ ਦਾ ਹੀ ਸਾਰਾ ਸਟਾਫ ਬਹੁਤ ਮਤਲਬ ਨਾਈਸ ਹੈ, ਪੋਲਾਈਟਲੀ ਬੋਲਦੇ ਹੈ, ਕੋਆਪਰੇਟਿਵ ਹੈ। ਡਾਕਟਰ ਆਪਣੇ ਵਿਕਰਮ ਸਰ ਵੀ ਬਹੁਤ ਜ਼ਿਆਦਾ ਚੰਗੇ ਹੈ, ਮਤਲਬ ਚੰਗਾ ਗਾਈਡ ਕਰਦੇ ਹੈ। संतुष्ट हो जी पूरे से? बिल्कुल। अब घर बैठे ऑनलाइन कंसल्टेशंस करें टॉप एमडी आयुर्वेदा स्पेशलिस्ट के साथ, इंडिया का बेस्ट ऑनलाइन आयुर्वेदिक क्लिनिक, और पाएं सारी आयुर्वेदिक मेडिसिन की होम डिलीवरी वर्ल्ड वाइड। प्रॉब्लम कोई भी हो, सोल्यूशन सिर्फ एक, www.planetayurveda.com।